हेलो सत श्रीकाल डॉक्टर साहब, मैं सुखविंदर सिंह D5 चैनल पंजाबी तो बोल रहा हूँ। तुहाडा स्वागत है शुक्रिया जी, बहुत बहुत सुरेंद्र सिंह जी। हाँ जी, जी। डॉक्टर साहब, कोरोना वायरस नू लैके तुहाडी काफी जिहड़े आर्टिकल वगैरह छपदे ने, तुसीं उहनां दे विच काफी लंबा चौड़ा जिक्र करदे हो कि किवें इस तों बचिया जा सकदा है। चीन ने कोरोना वायरस दे उत्ते किवें काबू कीता है, वुहान शहर विच सब ने देखिया कि किस तरह दे हालात से शुरू उत्थों होया। अज अमरीका वड्डी मार जिहड़ी चल रहा है, सब तों वड्डे जिहड़े केस ने सब तों वध उह अमरीका सामने आए ने। सब तों पहलां इह दस्सो कि चाइना दे विच कोरोना वायरस ते काबू किस तरह पा लिया गया, किवें एकदम जिहड़े ने उत्थे केसां दी गिनती घट गई, मौतां दा आंकड़ा घट गया ते अमरीका इदों गांह निकल गया। बिल्कुल ठीक है आपने गल। देखो, जब भी कोई महामारी फैलती है तो उस महामारी को रोकने का दो ही तरीके रहते हैं। एक वैज्ञानिक तरीके रोकया जाए, दूजा वो अपने आप खत्म होती है 6 महीने साल 8 महीने तक करते हैं। तो जब उन्होंने वैज्ञानिक तरीके रोकना हो तो वो विज्ञान के नियम ने उन्होंने अनुसार जो असं चलेंगे फिर तो रुकेगी। जे आप अक्की पलाही हाथ मारी जावे, इधर उधर टोटके बनाई जावे, अजकल पचू तरीका कढ़ांगे, फिर वो नहीं रुकनी। कदे ना कदे टुक्का वजे जे तो वक्री गल। सो जिहड़े दुनिया दे विच कदी चीन ही नहीं है, चीन ने, दक्षणी कोरिया ने, न्यूजीलैंड ने, ताइवान जिहड़ा बिलकुल चीन दे नाल लगदा है, उन्हां ने, सिंगापुर ने ते वीतनाम ने, इन्हां ने इस नूं बड़ी सफलता दे नाल रोकिया है। इहदे विच जिस मुल्क सरमाएदार ने, सरकारां सरमाएदारी प्रबंध है उन्होंने भी रोकया है, जिथे जिन्हों कह कम्युनिस्टा प्रबंध है उन्होंने भी रोकया है, जिथे तानाशाही सरकार ने उन्होंने भी रोकया है, जिथे जमहूरी सरकार ने उन्होंने भी रोकया है, जिथे कोई धर्म के नाम के उत्ते राज चला रहे ने उन्होंने भी रोकया है, जेडे धर्म के उल्ट वाले ने उन्होंने भी रोकया है, जिथे कोई बहुत अमीर ने उन्होंने भी रोकया है, जेडे बहुत गरीब ने उन्होंने भी रोकया है, चाहे वह पच्छम च ने चाहे पूर्व च ने। सो जिन्हें जिन्हें विज्ञान का सहारा लेके रोकया वो इस रोक पाया, वो केसा भी रोक पाया, वह केसा की गिनती घटा चुका, वह हीलिंग जेडे ने ठीक हुए मरीजों की गिनती बहुत ज्यादा बढ़ा चुका, मौतां बहुत कंट्रोल कर चुका, अगे करना रोक चुका। सो जब विज्ञान का तरीका नहीं वरता जाता तो यह औखा होंगे। अपने इंडिया के भी भारत के विज्ञान का तरीका केरला ने वरत्या, उत्ते टोटल 512 मरीजों के तकरीबन 482 मरीज ठीक हो चुके, जन के 95% तकरीबन आप कह सकते हैं भी उत्थे रिकवरी रेट है। मौतां सिर्फ उत्थे शायद 5 हो गई ने, 512 केसां च यह एक साडे सामने एक रिकॉर्ड है, बल्कि मैं कहंगा दुनिया के लिए वड्डा रिकॉर्ड है इन्नी जल्दी इन्ना ठीक होना। ठीक है, जबकि केरला सब तो पहला इटली के, क्योंकि सब तो ज्यादा मौत हुई इटली तो इनफेक्शन के, सब तो पहला केरला च ही आए थे एक बहुत पांच। तो यह जो है यदा तरीका की है, हम मैं दूजी गल ही कहंगा क्योंकि तरीका देखने की लड़ है ना। तरीका अभी यह कहने भी एक तो कंटेनमेंट कहने भी जिथे है कोई उन्होंने उठी जाम कर लो, कंटेनमेंट इन कहने भी अगे ना जाए। दूजा अभी कहना मिटीगेशन, इस विज्ञान के इसमें मिटीगेशन का मतलब होंगे भी हूँ जिथे रोकता वो अगे बीमार वो नुकसान ना ज्यादा कर पाए, जिन्हों है भी उन्होंने नुकसान ना कर पाए। तीजा अभी कहना सुप्रेशन, सुप्रेशन का मतलब यह होंगे भी हूँ खत्म हो गई ठीक हो गया या बहुत ही ज्यादा घट गई हद तक। ये वास्ते कंटेनमेंट वास्ते पैदा करना अभी कई बार ये करते हैं भी लोगों को जाना आना बंद कर दो, थोड़े 2-4 दिन, 5 दिन, 7 दिन, 10 दिन, वो अभी कहना जिथे तुम है उत्थे खड़े रहो, अगे जाना ही नहीं। उस पीरियड के जब तुम जाम करता उस पीरियड तुम एक दूजा कदम लेना होंगे, जाम तक खड़ गए, पर जे उन्होंने आइडेंटिफाई नहीं करोगे भी कौन है जो कोरोना का मरीज है, कौन है जो संपर्क च आया, कौन है जो शक्की है भी शायद इन कोरोना हो गए, जे इन्हों की शनाख्त नहीं करोगे, निशानदेही नहीं करोगे, तो फिर उत्थे जाम करके तो कोई फायदा नहीं होता, उत्थे हर गल फैली जाएंगे। जिन्ना जिथे जाम है उत्थे भी तो 4-5 बंदे 10 बंदे घर च रहिंदे होणगे ना, कोई उन्होंने फैलेगा। तो इस करके जाम जिहड़ा वो लंबे समय का वो हल नहीं है, वो थोड़ा 5-10 दिन वास्ते होंगे कि तुम आइडेंटिफाई कर लो, तो वो असी शनाख्त नहीं करनी। साढ़े शनाख्त का तरीका अमरीका ने भी इंडिया ने भी थां थां के उत्ते शनाख्त का तरीका किया। पहली गल तो यही कहते रहे भी इतने तो हो ही नहीं सकता जी, मोदी साहब की स्टेटमेंट भी यही है, ट्रंप साहब की स्टेटमेंट भी यही रही,
ਇੰਗਲੈਂਡ ਵਾਲਿਆਂ ਨੇ ਇਹਨਾਂ ਨੂੰ ਖਤਰਨਾਕ ਮਹਾਮਾਰੀ ਦੀ ਲਿਸਟ ਚੋ ਕੱਢ ਕੇ ਮਾਰਚ ਦੇ ਵਿੱਚ ਹੈਰਾਨ ਹੈ ਮਾਰਚ ਦੇ ਵਿੱਚ ਇਹਨੂੰ ਪਤਾ ਵੀ ਇਹ ਤਾਂ ਖਤਰਨਾਕ ਹੈ ਹੀ ਨਹੀਂ ਸਭ ਤੋਂ ਜ਼ਿਆਦਾ ਮੌਤਾਂ ਦਾ ਜਿਹੜਾ ਪਰਸੈਂਟੇਜ ਹੈ ਉਹ ਇੰਗਲੈਂਡ ਚ ਹੁਣ ਇਸ ਵਕਤ 31 ਮੌਤ ਹੋ ਚੁੱਕੀ ਇਟਲੀ ਨਾਲੋਂ ਵੀ ਵੱਧ ਹੈ ਉੱਥੇ ਪਰਸੈਂਟੇਜ ਮੌਤਾਂ ਦੀ ਕਿਤੇ ਇਟਲੀ ਸਭ ਤੋਂ ਪਹਿਲਾਂ ਸੀ ਇਹਦੇ ਵਿੱਚ ਜਦ ਅਸੀਂ ਦੇਖਦੇ ਹਾਂ ਕਿ ਵੀ ਜਿਹੜਾ ਇੱਕ ਤਾਂ ਪਹਿਲਾਂ ਡਿਨਾਇਲ ਮੋਡ ਜਿਹਨੂੰ ਅਸੀਂ ਕਹਿੰਦੇ ਅਸੀਂ ਰੋਜ਼ ਹੀ ਸਾਡੇ ਸਿਆਸਤਦਾਨਾਂ ਨੂੰ ਸੁਣਦੇ ਹਾਂ ਸਾਡੇ ਅਫਸਰ ਸਾਹੀ ਨੂੰ ਸੁਣਦੇ ਹਾਂ ਨਹੀਂ ਜੀ ਇਹ ਕੁਛ ਨੀ ਐਵੇਂ ਰੌਲਾ ਪਾਉਂਦੇ ਨੇ ਜੀ ਐਵੇਂ ਵਿਰੋਧੀ ਬੋਲਦੇ ਇਹ ਜੀ ਗੱਲ ਕਹਿਣ ਦੀ ਆਦਤ ਹੈ ਦੂਜੀ ਗੱਲ ਇਹ ਸਾਰਿਆਂ ਨੇ ਕਰਿਆ ਇੱਕ ਨੇ ਨੀ ਕਰਿਆ ਇੱਥੇ ਵੀ ਮੈਂ ਦੇਖਦਾ ਮੈਂ ਅੱਜ ਕੱਲ੍ਹ ਕੈਲੀਫੋਰਨੀਆ ਦੇ ਵਿੱਚ ਹਾਂ ਮੈਂ ਦੇਖਦਾ ਵੀ ਇਹ ਕੀ ਕਰਦੇ ਨੇ ਟਰੰਪ ਉਹਦੀ ਵੀ ਆਪਣੀਆਂ ਇੱਕ ਦੂਜੇ ਦੀ ਸਰਕਾਰਾਂ ਇੱਕ ਦੂਜਿਆਂ ਆਗਾ ਲਾਉਣ ਦੀ ਗੱਲ ਚ ਸੋ ਉਹਦੇ ਵਿੱਚ ਲੋੜ ਕੀ ਹੁੰਦੀ ਹੈ ਤੁਸੀਂ ਜਾਮ ਕਰਤਾ ਜਾਮ ਕਰਨ ਤੋਂ ਬਾਅਦ ਤੁਹਾਡੀ ਲੋੜ ਹੁੰਦੀ ਹੈ ਤੁਸੀਂ ਸ਼ਨਾਖਤ ਕਰਨੀ ਸ਼ਨਾਖਤ ਕਰਕੇ ਜਿਹੜੇ ਕੰਟੈਕਟ ਨੇ ਜਿਹੜੇ ਸੰਪਰਕ ਨੇ ਉਹਨਾਂ ਨੂੰ ਅਸੀਂ ਜਿਹੜੇ ਸੰਪਰਕ ਨੇ ਕੁਆਰੰਟਾਈਨ ਕਰਨਾ ਨਿਸ਼ਾਨੀ ਕੋਈ ਨਹੀਂ ਜਿਹੜੇ ਬਾਕੀ ਨੇ ਸਸਪੈਕਟ ਉਹਨਾਂ ਦਾ ਅਸੀਂ ਟੈਸਟ ਕਰਨਾ ਹੁੰਦਾ ਹੈ ਸੋ ਮੈਸਿਵ ਟੈਸਟਿੰਗ ਕਰਨੀ ਸੀ ਸਾਡੇ ਅੱਜ ਵੀ 1200 ਟੈਸਟ ਹੋ ਰਿਹਾ ਹੈ 10 ਲੱਖ ਦੇ ਪਿੱਛੇ ਜਾਣੀ ਕਿ 1 ਲੱਖ ਦੇ ਪਿੱਛੇ 120 ਟੈਸਟ ਕਰ ਰਹੇ ਹਾਂ ਅਸੀਂ 1 ਲੱਖ ਆਬਾਦੀ ਦੇ ਤੇ ਜਦ ਅਸੀਂ ਟੈਸਟ ਹੀ ਘੱਟ ਕਰਦੇ ਹਾਂ ਤਾਂ ਫਿਰ ਸਾਡੇ ਤਾਂ ਡਾਇਗਨੋਸ ਹੋਏਗੇ ਘੱਟ ਬਾਕੀ ਮੁਲਕਾਂ ਦੇ 40-40 ਹਜ਼ਾਰ 35-35-30 ਹਜ਼ਾਰ ਵੀ ਟੈਸਟ ਹੁੰਦਾ ਹੈ 10 ਲੱਖ ਦੇ ਪਿੱਛੇ ਸੋ ਉਸ ਤੋਂ ਬਾਅਦ ਦੂਜਾ ਹੁੰਦਾ ਇਹ ਮੈਸਿਵ ਟੈਸਟਿੰਗ ਜਦ ਮੈਸਿਵ ਟੈਸਟਿੰਗ ਕਰਕੇ ਤੁਸੀਂ ਆਈਸੋਲੇਸ਼ਨ ਕਰਨੀ ਹੈ ਜਿਹੜੇ ਸਸਪੈਕਟ ਨੇ ਜਿਹੜੇ ਪੋਜ਼ਿਟਿਵ ਕੇਸ ਨੇ ਉਹਨਾਂ ਦਾ ਤੁਸੀਂ ਇਲਾਜ ਕਰਨਾ ਉਹ ਇਲਾਜ 85% ਬੰਦਿਆਂ ਚ ਮਾਈਲਡ ਟੂ ਮੋਡਰੇਟ ਕਹਿਣਾ ਵੀ ਥੋੜੀ ਜਿਹੀ ਬਿਮਾਰੀ ਹੁੰਦੀ ਹੈ ਉਹ ਘਰਾਂ ਚ ਹੀ ਠੀਕ ਹੋ ਸਕਦੇ ਨੇ ਕੋਈ ਐ ਨਹੀਂ ਵੀ ਸਾਡੇ ਸਿਸਟਮ ਤੇ ਬੋਝ ਪੈ ਜਾਏਗਾ ਫਿਰ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰੀ ਹੋਈ ਹੈ ਸਾਨੂੰ ਪਤਾ ਕਿ ਮਰੀਜ਼ ਹੈਗੇ ਨੇ ਤੇ ਸਾਨੂੰ ਪਤਾ ਜੇ ਤਕਲੀਫ ਹੋ ਉਹਨੂੰ ਇਮੀਡੀਏਟਲੀ ਅਸੀਂ ਬਹਿ ਜਾਂਗੇ ਹਸਪਤਾਲ ਚ ਜੇ ਲੋੜ ਪਈ ਤਾਂ ਇਹ ਤੇ ਉਹਦੇ ਵਿੱਚ ਜਿਹੜੇ ਬਾਕੀ ਤੰਗ ਮਰੀਜ਼ ਨੇ 15% ਹੁੰਦੇ ਨੇ ਉਹਨਾਂ ਚੋਂ ਬਹੁਤ ਜ਼ਿਆਦਾ ਤੰਗ ਹੁੰਦੇ ਨੇ ਜਿਹੜੇ ਹੁਣ ਅੱਜ ਕੱਲ੍ਹ ਤਾਂ 2% ਹੀ ਰਹਿ ਗਏ ਪਹਿਲਾਂ 4% ਸੀਗੇ ਸ਼ੁਰੂ ਚ ਤੇ ਬਾਕੀ 10-11% ਹੁੰਦੇ ਨੇ ਜਿਹੜੇ ਗੁੰਜੇ ਹਸਪਤਾਲ ਚ ਦਾਖਲ ਕਰਨ ਵਾਲੇ ਹੁੰਦੇ ਨੇ ਜਾਂ ਹਸਪਤਾਲ ਦੀ ਸੁਪਰਵੀਜ਼ਨ ਚ ਟ੍ਰੀਟਮੈਂਟ ਦੇਣ ਵਾਲੇ ਹੁੰਦੇ ਨੇ ਘਰ ਚ ਨਹੀਂ ਉਹਨਾਂ ਦਾ ਟ੍ਰੀਟਮੈਂਟ ਹੋ ਸਕਦਾ ਸੋ ਉਹਦੇ ਵਿੱਚ ਜਦ ਅਸੀਂ ਇਸ ਤਰੀਕੇ ਨਾਲ ਉਹਨਾਂ ਸਾਰਿਆਂ ਦੀ ਜਿੰਨੇ ਅਸੀਂ ਕੁਆਰੰਟਾਈਨ ਕਰੇ ਨੇ ਜਿੰਨੇ ਆਈਸੋਲੇਟ ਕਰੇ ਨੇ ਤੇ ਜਿੰਨਿਆਂ ਦਾ ਅਸੀਂ ਇਲਾਜ ਕਰ ਰਹੇ ਹਾਂ ਘਰ ਚ ਕਰ ਰਹੇ ਹਾਂ ਚਾਹੇ ਹਸਪਤਾਲ ਚ ਕਰ ਰਹੇ ਹਾਂ ਇਹਨਾਂ ਸਾਰਿਆਂ ਨੂੰ ਟਰੈਕ ਕਰਨਾ ਹੁੰਦਾ ਜਾਣੀ ਕਿ ਇਹਨਾਂ ਦੀ ਪੈਰ ਵੀ ਰੱਖਣੀ ਹੁੰਦੀ ਹੈ ਵੀ ਕਿੱਥੇ ਨੇ ਤਾਂ ਕਿ ਘਰ ਤੋਂ ਬਾਹਰ ਜਾ ਕੇ ਨਾ ਚਲੇ ਜਾਣ ਬਾਕੀ ਜਗ੍ਹਾ ਤੇ ਨਾ ਫਲਾਉਣ ਇਹਦਾ ਅਸੀਂ ਧਿਆਨ ਰੱਖਣਾ ਹੁੰਦਾ ਹੈ ਅਸੀਂ ਇਸ ਪਾਸੇ ਬਿਲਕੁਲ ਨਹੀਂ ਤੁਰੇ ਅਸੀਂ ਕਿਵੇਂ ਤੁਰੇ ਹਾਂ ਦੁਨੀਆਂ ਦੇ ਸਾਰੇ ਮੁਲਕਾਂ ਚ ਇਸ ਦੀ ਵੀ ਜਿਹੜੇ ਬੰਦੇ ਨੂੰ ਨਿਸ਼ਾਨੀਆਂ ਹੋ ਗਈਆਂ ਉਹ ਆ ਗਿਆ ਉਹਦਾ ਅਸੀਂ ਟੈਸਟ ਕਰੇ ਹਾਂ ਉਦੋਂ ਬਾਅਦ ਉਹਦੇ ਆਲੇ ਦੁਆਲੇ ਇੱਕ ਦੋ ਦੇਖ ਲਏ ਅਸੀਂ ਉਹ ਸ਼ਿੱਦਤ ਨਾਲ ਨਹੀਂ ਰੱਖੇ ਵੀ ਇਹਨੇ ਕਿਹਨੇ ਕੋਲੋਂ ਫੜਾਇਆ ਉਹਦੇ ਵਿੱਚ ਮੈਂ ਤੁਹਾਨੂੰ ਸਿੱਧੀ ਕੇਰਲਾ ਦੀ ਉਦਾਹਰਨ ਦਿੰਦਾ ਮੈਂ ਚੀਨ ਦੇ ਉਦਾਹਰਨ ਚ ਨਹੀਂ ਜਾਵਾਂਗਾ ਕਿਉਂਕਿ ਚੀਨ ਦੇ ਦੇਸ਼ ਤੁਸੀਂ ਪੜ੍ਹੀਦੇ ਆ ਤੇ ਕੇਰਲਾ ਦੇ ਵਿੱਚ ਉਹਨਾਂ ਨੇ ਬੰਦਿਆਂ ਨੇ ਬੰਦੇ ਦੱਸ ਰਹੇ ਨੀ ਕਈ ਵਾਰੀ ਪਹਿਲਾਂ ਡਰਦੇ ਨੇ ਵੀ ਸਾਨੂੰ ਪਤਾ ਨੀ ਕੌਣ ਕੀ ਕਹੇ ਉਹਨਾਂ ਨੇ ਉਹਨਾਂ ਦੇ ਫੋਨ ਨੰਬਰ ਲੈ ਲਏ ਵੀ ਫੋਨ ਦਿਓ ਤੁਸੀਂ ਆਪਦਾ ਉਹ ਫੋਨ ਚੋਂ ਸਾਰੇ ਨੰਬਰ ਦੇਖ ਲਏ ਵੀ ਕਿਹਦੇ ਕਿਹਦੇ ਨਾਲ ਇਹਨਾਂ ਦਾ ਕੰਟੈਕਟ ਹੈ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਵੀ ਦੱਸੋ ਵੀ ਤੁਹਾਡੇ ਕੋਲ ਤਾਂ ਨੀ ਆਏ ਸੀ ਫਿਰ ਉਹਨਾਂ ਨੇ ਦੇਖਿਆ ਵੀ ਇਹ ਸਬਜ਼ੀ ਕਿੱਥੋਂ ਲੈਂਦੇ ਨੇ ਇਹ ਕੱਪੜੇ ਕਿੱਥੋਂ ਪ੍ਰੈਸ ਕਰਾਉਂਦੇ ਨੇ ਇਹ ਬਾਲ ਜੇ ਕਟਾਉਂਦੇ ਨੇ ਤਾਂ ਕਿੱਥੋਂ ਕਟਾਉਂਦੇ ਨੇ ਸਮਝੀਏ ਨਾ ਕਿ ਕਰਿਆਨੇ ਦਾ ਸਮਾਨ ਕਿੱਥੋਂ ਖਰੀਦਦੇ ਨੇ ਸੋ ਉਹਨਾਂ ਨੇ ਉਹਨਾਂ ਸਾਰਿਆਂ ਨੂੰ ਟ੍ਰੇਸ ਕਰਨਾ ਸ਼ੁਰੂ ਕਰਤਾ ਉਹਦੇ ਨਾਲ ਆਪਣੇ ਤਾਂ ਇਹ ਜੀ ਤੁਸੀਂ ਕਦੇ ਦੇਖੀਏ ਏਦਾਂ ਦੀ ਮੈਂ ਚਾਹਦੀ ਵੀ ਐਂ ਟ੍ਰੇਸ ਕਰਦੇ ਹੁਣ ਆਪਣੇ ਜਿਹੜਾ ਜਾਂਦਾ ਹੈ ਇੰਡੀਆ ਚ ਵੀ ਹੈ ਇੱਥੇ ਅਮਰੀਕਾ ਚ ਵੀ ਹੈ ਵੀ ਜਿਹੜਾ ਬੰਦਾ ਪੋਜ਼ਿਟਿਵ ਇੰਡੀਆ ਚ ਉਦੋਂ ਵੀ ਛੱਡਿਆ ਜਿਹੜਾ ਬੰਦਾ ਪੋਜ਼ਿਟਿਵ ਵੀ ਹੋਵੇ ਕਹਿੰਦੇ ਜੀ ਮੈਂ ਕਹਿੰਦੇ ਕੋਈ ਨੀ ਕੁਛ ਨੀ ਹੋਇਆ ਤੂੰ ਜਾ ਕਰੇਗਾ ਜਦ ਬਹੁਤਾ ਤੰਗ ਹੁੰਦਾ ਉਦੋਂ ਹੀ ਟੈਸਟ ਹੁੰਦੇ ਨੇ ਆਪਣੇ ਤਾਂ ਨਹੀਂ ਤਾਂ ਆਪਣੇ ਤਾਂ ਟੈਸਟ ਨਹੀਂ ਹੁੰਦੇ ਕਿੰਨੀਆਂ ਚਕੱਟਾਂ ਹੁੰਦੀਆਂ ਨੇ ਰੋਜ਼ ਕਿ ਜੀ ਮੈਂ ਗਿਆ ਮੈਨੂੰ ਵਾਪਸ ਭੇਜਤਾ 4-5 ਦਿਨਾਂ ਬਾਅਦ ਜਦ ਹੋ ਗਿਆ ਉਦੋਂ ਬਾਅਦ ਕਦੇ ਕਿਸੇ ਦੀ ਮੌਤ ਹੋ ਗਈ ਕੋਈ ਸੀਰੀਅਸ ਹੋ ਗਿਆ ਉਦੋਂ ਬਾਅਦ ਹੀ ਸੋਚਦੇ ਰਹਿੰਦੇ ਨੇ ਸੋ ਇਹ ਜਿਹੜਾ ਸਾਡਾ ਸਿਸਟਮ ਹੈ ਉਹਦੇ ਵਿੱਚ ਅਸੀਂ ਜਿਹੜਾ ਵਿਗਿਆਨਕ ਤਰੀਕਾ ਸੀ ਉਹ ਨਹੀਂ ਲੱਭਿਆ ਹੁਣ ਵੀ ਕਹਿੰਦੇ ਡੁੱਡੇ ਬਿਨਾਂ ਦਾ ਕੁਛ ਨਹੀਂ ਵਿਗੜਿਆ ਅਸੀਂ ਲੋਕਡਾਊਨ ਨੂੰ ਵਧਾਈ ਜਾਂਦੇ ਹਾਂ ਲੋਕਡਾਊਨ ਵਧਾ ਕੇ ਅਸੀਂ ਕੁਛ ਨਹੀਂ ਕਰ ਸਕਦੇ ਇੰਡੀਆ ਦੀ ਇੱਕ ਤਾਕਤ ਹੈ ਜਿਹੜੀ ਸਾਰੀ ਦੁਨੀਆਂ ਚੋਂ ਨਵੇਕਲੀ ਹੈ ਉਹ ਨਵੇਕਲੀ ਤਾਕਤ ਕੀ ਹੈ ਉਹ ਤਾਕਤ ਦੀ ਅਸੀਂ ਦੇਖੋ ਜਿਹੜਾ ਕਮਜ਼ੋਰ ਬੰਦਾ ਹੁੰਦਾ ਨਾ ਉਹਦੀ ਵੀ ਤਾਕਤ ਹੁੰਦੀ ਹੈ ਕਈ ਵਾਰੀ ਸਿਰਫ ਪਛਾਣਨ ਦੀ ਲੋੜ ਹੈ ਸਾਡੇ ਹਿੰਦੁਸਤਾਨ ਦੇ ਵਿੱਚ ਹੈਲਥ ਸਿਸਟਮ ਜਿੰਨਾ ਮਰਜ਼ੀ ਕਮਜ਼ੋਰ ਹੈ ਸਾਡੀ ਇੱਕ ਬਹੁਤ ਵੱਡੀ ਤਾਕਤ ਹੈ ਕਿ ਸਾਡਾ ਸਿਸਟਮ ਬਹੁਤ ਜ਼ਿਆਦਾ ਜਿਹੜਾ ਪਬਲਿਕ ਹੈਲਥ ਦਾ ਸਿਸਟਮ ਹੈ ਇਲਾਜ ਦਾ ਨਹੀਂ ਪਬਲਿਕ ਹੈਲਥ ਦਾ ਸਿਸਟਮ ਸਾਡਾ ਜਿਹੜਾ ਉਹ ਸਰਕਾਰੀ ਹੈ ਕੋਈ ਪ੍ਰਾਈਵੇਟ ਬੰਦਾ ਆ ਕੇ ਦਵਾਈ ਛਿੱਟਦਾ ਕੋਈ ਪ੍ਰਾਈਵੇਟ ਬੰਦਾ ਆ ਕੇ ਕੋਈ ਟੈਸਟ ਕਰ ਰਿਹਾ ਤੁਹਾਡੇ ਘਰਾਂ 'ਚ ਕੋਈ ਪ੍ਰਾਈਵੇਟ ਬੰਦਾ ਆ ਕੇ ਟੀਵੀ ਦੀ ਦਵਾਈ ਦੇ ਸਕਦਾ ਦੇ ਰਿਹਾ ਉਹ ਸਾਰੇ ਸਰਕਾਰੀ ਸਿਸਟਮ ਹੈ ਉਹਦੇ 'ਚ ਆਸ਼ਾ ਨੇ ਆਸ਼ਾ ਫੈਸਿਲੀਟੇਟਰ ਨੇ ANM ਨੇ ਮੇਲ ਵਰਕਰ ਨੇ ਉਸੋਂ ਅੱਗੇ ਉਹਦੇ ਵਿੱਚ ਬਾਕੀ ਫੀਲਡ ਦਾ ਸਟਾਫ ਸੋ ਉਹ ਸਾਡੇ ਕੋਲ ਬਹੁਤ ਵੱਡਾ ਢਾਂਚਾ ਹੈ ਤੇ ਉਹ ਪਿੰਡ ਪਿੰਡ ਸਾਡੇ ਕੋਲ ਸਮਝ ਲਓ ਵੀ ਕਹਿ ਲਓ 30-30 ਹਜ਼ਾਰ ਦੀ ਆਬਾਦੀ ਦੇ ਉੱਤੇ ਅਸੀਂ ਇੱਕ ਇੱਕ ਹੈਲਥ ਸੈਂਟਰ ਖੋਲ੍ਹਿਆ ਹੋਇਆ ਪੂਰਾ ਮੁਲਕ ਜੀ
ਗਏ ਨਹੀਂ ਵੇਖਣ ਦੇ ਪੰਜਾਬ ਚ। ਸੋ ਜੇ ਸਾਡੇ ਕੋਲ ਇੰਨੀਆਂ ਸੰਸਥਾਵਾਂ ਹੈਗੀਆਂ, 30,000 ਦੀ ਆਬਾਦੀ ਦੇ ਉੱਤੇ ਸਾਡਾ ਇੱਕ ਡਾਕਟਰ ਬੈਠਾ ਹੈ, ਕੁਆਲੀਫਾਈਡ ਡਾਕਟਰ, ਉੱਥੇ ਨਰਸਾਂ ਨੇ, ਉੱਥੇ ANM ਨੇ, ਉੱਥੇ ਆਸ਼ਾ ਨੇ, ਉਹਨਾਂ ਦੇ ਰਾਹੀਂ ਅਸੀਂ 30,000 ਦੀ ਆਬਾਦੀ ਦਾ ਕਰ ਸਕਦੇ। 30,000 ਦੀ ਆਬਾਦੀ ਦਾ ਮਤਲਬ ਸਿਰਫ 6,000 ਘਰ, 6,000 ਘਰਾਂ ਦਾ ਸਰਵੇ ਕਰਨਾ ਦੱਸੋ ਕੀ ਔਖਾ, ਇੰਨੇ ਬੰਦੇ ਨੇ ਉਹਨਾਂ ਕੋਲ। ਸੋ ਅਸੀਂ ਕਰਿਆ ਨੀ, ਪਹਿਲਾਂ ਨੀ ਕਰਿਆ, ਹੁਣ ਵੀ ਕਰ ਸਕਦੇ ਹਾਂ ਅਸੀਂ। ਸਾਡੇ ਮੁਲਕ ਦੇ ਵਿੱਚ ਇੰਨੀ ਤਾਕਤ ਹੈ ਕਿ ਅਸੀਂ 10 ਦਿਨ ਦੇ ਵਿੱਚ, 10 ਦਿਨ ਦੇ ਵਿੱਚ ਇਕੱਲੇ ਇਕੱਲੇ ਬੰਦੇ ਦਾ ਸਰਵੇ ਕਰ ਸਕਦਾ। ਮੈਂ ਆਪ ਕੈਂਸਰ ਦਾ ਇੰਚਾਰਜ ਰਿਹਾ ਪੰਜਾਬ ਚ, ਅਸੀਂ 45,000 ਵਰਕਰ ਲਾ ਕੇ ਪੰਜਾਬ ਦੇ ਵਿੱਚ 30 ਦਿਨਾਂ ਦੇ ਵਿੱਚ ਦਾ ਕੈਂਸਰ ਦਾ ਪਰਫਾਰਮਾ, ਵੱਡੇ ਲੰਬੇ ਲੰਬੇ ਪਰਫਾਰਮੇ ਭਰਦੇ ਸੀ ਇਕੱਲੇ ਇਕੱਲੇ ਬੰਦੇ ਦੇ। 2,77,00,000 ਦੀ ਆਬਾਦੀ ਚੋਂ 2,70,00,000 ਦਾ, 54,00,000 ਘਰਾਂ ਦਾ ਅਸੀਂ ਇਕੱਲੇ ਇਕੱਲੇ ਦਾ ਸਰਵੇ ਕਰਦੇ ਸੀ, ਇਕੱਲੇ ਇਕੱਲੇ ਪਰਫਾਰਮਾ ਭਰਦੇ ਸੀ। ਸੋ ਇਹ ਕੋਈ ਔਖਾ ਕੰਮ ਨਹੀਂ ਹੈ, ਇਹਦੇ ਵਿੱਚ ਤਾਂ ਬਹੁਤਾ ਪ੍ਰਸਾਰਨਾ ਵੀ ਨਹੀਂ ਭਰਨਾ, ਇਹਦੀ ਤਾਂ ਸਿਰਫ ਜਾ ਕੇ ਪੁੱਛ ਲੈਣਾ, ਜੇ ਲੱਗਦਾ ਉਹਨੂੰ ਸ਼ੰਕਾ ਵਾਲੀ ਨੂੰ ਦੇਖ ਲੈਣਾ ਨਾਮ। ਸੋ ਇਹ ਜਿਹੜਾ ਕੰਮ ਹੈ ਔਖਾ ਨਹੀਂ ਹੈ, ਸਾਡੇ ਕੋਲ ਤਾਕਤ ਹੈਗੀ ਹੈ। ਜੇ ਅਸੀਂ ਹੁਣ ਵੀ ਕਹਿੰਦੇ ਨੇ ਵੀ ਜੇ ਸੁਬਹਾ ਦਾ ਪੁੱਤਰ ਸ਼ਾਮ ਨੂੰ ਘਰ ਆ ਜਾਏ ਤਾਂ ਵੀ ਭੁੱਲਿਆ ਨਹੀਂ ਕਹਾਉਂਦਾ, ਤੇ ਜੇ ਅਸੀਂ ਹੁਣ ਵੀ ਇਸ ਤਰੀਕੇ ਨਾਲ ਤੁਰਕੀ ਫਿਰ ਤਾਂ ਠੀਕ ਹੈ। ਜੇ ਅਸੀਂ ਇਹਨੂੰ ਕਹੀ ਗਏ ਵੀ ਇਹ ਹਜ਼ੂਰ ਸਾਹਿਬ ਤੋਂ ਆਏ ਨੇ ਜੀ, ਇਹ ਜੀ ਤਬਲੀਗੀ ਨੇ ਜੀ, ਇਹ ਜੀ ਕਾਂਗਰਸ ਦੀ ਸਰਕਾਰ ਹੈ ਤਾਂ ਨੇ ਜੀ, ਇਹ ਸ਼ਿਵ ਸੈਨਾ ਦੀ ਸਰਕਾਰ ਹੈ ਤਾਂ ਨੇ ਜੀ, ਇਹ ਮਮਤਾ ਦੀ ਸਰਕਾਰ ਹੈ ਤਾਂ ਨੇ ਜੀ, ਇਹ ਮੋਦੀ ਦੀ ਸਰਕਾਰ ਹੈ ਤਾਂ ਨੇ ਜੀ, ਜੇ ਅਸੀਂ ਇੱਕ ਦੂਜੇ ਤੇ ਐਂ ਬਹਾਨੇ ਲਾਉਂਦੇ ਰਹੇ, ਐਂ ਕਰਦੇ ਰਹੇ, ਇੱਕ ਤਾਂ ਨਹੀਂ ਹੋਣਾ। ਦੂਜਾ ਇਹਦੇ ਵਾਸਤੇ ਫਿਰ ਵੀ ਜੀ, ਹਾਂਜੀ ਹਾਂਜੀ ਬੋਲੋ, ਹਾਂਜੀ ਤੁਸੀਂ ਆਪਣੀ ਕੰਟੀਨਿਊ ਰੱਖੋ ਗੱਲ ਜੀ। ਹਾਂ, ਮੈਂ ਇਹਦੇ ਵਾਸਤੇ ਦੂਜੀ ਗੱਲ ਜਿਹੜੀ ਹੁੰਦੀ ਹੈ, ਦੂਜੀ ਗੱਲ ਇਹ ਹੈ ਵੀ ਬੜੀ ਵੱਡੀ ਨਾ, ਜਦ ਕਦੇ ਆਪਾਂ ਰੋਜ਼ ਦੇਖਦੇ ਹਾਂ ਵੀ ਜਦ ਕਿਤੇ ਸੰਕਟ ਆਉਂਦਾ ਨਾ, ਉਦੋਂ ਇੱਕ ਲੀਡਰਸ਼ਿਪ ਅੱਗੇ ਆਉਣੀ ਹੁੰਦੀ ਹੈ, ਹੌਸਲੇ ਨਾਲ ਕਹਿਣਾ ਹੁੰਦਾ। ਜੇ ਕੈਪਟਨ ਟੀਮ ਦਾ ਹਾਰ ਜੇ ਤੇ ਫਿਰ ਕੈਪਟਨ ਟੀਮ ਨੀ ਜਿੱਤਣੀ, ਤੇ ਉੱਥੇ ਅੱਗੇ ਆ ਕੇ ਗੱਲ, ਤੁਸੀਂ ਦੱਸੋ ਸਾਡਾ ਕਿਹੜਾ ਬਿਊਰੋਕਰੇਟ, ਕਿਹੜਾ ਡਾਕਟਰ ਅੱਗੇ ਆ ਕੇ ਗੱਲ ਕਰ ਗਿਆ? ਕਦੇ ਸੁਣਿਆ ਤੁਸੀਂ ਕਿਸੇ ਵੱਡੇ ਡਾਕਟਰ ਨੇ ਕਿਹਾ ਹੋਵੇ ਵੀ ਕੋਈ ਗੱਲ ਨੀ ਅਸੀਂ ਐਂ ਕੰਟਰੋਲ ਕਰ ਲਾਂਗੇ? ਕਿਸੇ ਵਿਗਿਆਨੀ ਨੇ ਕਿਹਾ ਹੋਵੇ, ਕਿਸੇ ਅਫਸਰਸ਼ਾਹੀ ਨੇ ਕਿਹਾ ਹੋਵੇ? ਸਾਡੇ ਇੱਕ ਜਿਹੜਾ ਹੈਗਾ ਉਹ ਪ੍ਰਧਾਨ ਮੰਤਰੀ ਬੋਲਦੇ ਸੁਣਦਾ ਮੈਂ ਤਾਂ, ਉਹਨਾਂ ਦੀ ਕੋਈ ਪਾਰਟੀ ਨੀ ਬੋਲ ਰਹੀ, ਉਹਨਾਂ ਦੀ ਕੋਈ ਬਾਕੀ ਮੰਤਰੀ ਨੀ ਬੋਲ ਰਹੇ, ਕਦੇ ਕਦੇ ਛੋਟਾ ਮੋਟਾ ਬਿਆਨ ਦੇ ਦਿੰਦੇ ਨੇ, ਇੱਥੇ ਮੁੱਖ ਮੰਤਰੀ ਬੋਲਦੇ ਨੇ, ਹੋਰ ਕੁਛ ਨੀ। ਮੈਂ ਕਹਿੰਦਾ ਵਿਚ ਉਹ ਵੀ ਬੋਲਣ, ਦੂਜੇ ਤੱਕ ਹਨ ਸਾਡੇ ਤਾਂ ਹੈਲਥ ਮਿਨਿਸਟਰ ਜਿਹੜੇ ਪੰਜਾਬ ਦਾ, ਕਹਿੰਦਾ ਉੱਥੇ ਮਹਾਰਾਸ਼ਟਰ ਨੇ ਠੀਕ ਟੈਸਟ ਨਹੀਂ ਕਰੇ ਸਾਡੇ ਤਾਂ ਹੋ ਗਏ, ਇਹ ਦੇਖੇ ਹੀ ਨਹੀਂ ਵੀ ਗੱਲ ਕਿਉਂ ਹੋਈ ਹੈ। ਸੋ ਇਸ ਕਰਕੇ ਅਸੀਂ ਬਲੇਮ ਗੇਮ ਦੇ ਵਿੱਚ ਬਹੁਤ ਜ਼ਿਆਦਾ ਪੈ ਰਹੇ ਹਾਂ, ਅਸੀਂ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਐਕਸਪਾਇਰ ਕਰ ਰਹੇ ਹਾਂ। ਅਸੀਂ ਅੱਜ ਇੱਕ ਨੇਸ਼ਨ ਦੇ ਤੌਰ ਤੇ ਖੜੇ ਹੋਣਾ ਸੀ, ਚਾਹੇ ਵਿਰੋਧੀ ਹੋਈਏ, ਚਾਹੇ ਅਸੀਂ ਮੋਦੀ ਸਾਹਿਬ ਦੀ ਜਾਂ ਕੈਪਟਨ ਸਾਹਿਬ ਦੀ ਗੱਲ ਸੁਣਦੇ ਹੋਈਏ ਜਾਂ ਨਾ ਸੁਣਦੇ ਹੋਈਏ, ਸਾਡੇ 100 ਮਤਭੇਦ ਹੋ ਸਕਦੇ ਨੇ, ਪਰ ਇਸ ਗੱਲ ਦੇ ਉੱਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ। ਔਰ ਜਦ ਸੰਕਟ ਹੁੰਦਾ, ਸੰਕਟ ਚ ਕਦੇ ਆਪਾਂ ਸੁਣਿਆ ਵੀ ਬਿਮਾਰ ਬੰਦਾ ਹੋਵੇ ਉਦੋਂ ਬੰਦਾ ਗੋਦੀ ਚ ਪੈਸੇ ਰੱਖਦਾ? ਕਦੇ ਉਦੋਂ ਕਹਿੰਦਾ ਜਿੱਥੋਂ ਮਰਜ਼ੀ ਗਹਿਣੇ ਗਹਿਣੇ ਧਰ ਕੇ ਵੀ ਜ਼ਮੀਨ ਜਾਣੇ ਧਰ ਕੇ ਇਲਾਜ ਕਰਾਉਣ ਨੂੰ ਤਿਆਰ ਹੁੰਦਾ। ਸਾਡੇ ਕਿੰਨਾ ਕੁ ਪੈਸਾ ਕੱਢਿਆ ਸਰਕਾਰ ਨੇ? ਕੱਢਿਆ ਸਰਕਾਰ ਨੇ ਪੈਸਾ ਵੀ ਹਾਂ ਠੀਕ ਹੈ, ਕੋਈ ਗੱਲ ਨੀ, ਜਦ ਤੁਸੀਂ ਟੈਕਸ ਸਾਰਾ ਤੁਸੀਂ ਇਕੱਠਾ ਕਰ ਰਹੇ ਹੋ ਪੂਰੇ ਮੁਲਕ ਦਾ GST ਲਾ ਕੇ, ਤੇ ਤੁਸੀਂ ਫਿਰ ਪੈਸਾ ਦਿਓ ਨਾ। 8,00,00,000 ਰੁਪਇਆ ਤੁਸੀਂ ਧੰਨਾ ਸੇਠਾਂ ਨੂੰ ਦੇਤਾ, ਤੁਸੀਂ 8,00,00,000 ਰੁਪਇਆ ਰਿਲੀਜ਼ ਕਰ ਦਿੰਦੇ, ਸਵਾਲ ਹੀ ਨੀ ਪੈਦਾ ਹੁੰਦਾ ਜੀ ਕੋਰੋਨਾ ਦੇ ਉੱਤੇ ਲੋਕ ਹਿੰਮਤ ਨਾਲ ਨਾ ਤੁਰ ਪੈਂਦੇ। ਤੁਸੀਂ PPE ਕਿੱਟਾਂ ਤੁਸੀਂ ਨੀ ਦੇ ਸਕੇ, ਟੈਸਟਿੰਗ ਦਾ ਸਮਾਨ ਤੁਸੀਂ ਨੀ ਦੇ ਸਕੇ, ਜੇ ਤੁਸੀਂ ਟੈਸਟਿੰਗ ਦਾ ਸਮਾਨ ਖਰੀਦਿਆ ਉਹਨੂੰ ਕਹਿੰਦਾ ਵੀ ਇਹ ਮਾੜਾ ਹੈ, ਜੇ ਮਾੜਾ ਹੈ ਤੇ ਫਿਰ ਉਹਦੇ ਉੱਤੇ ਤੁਸੀਂ ਐਕਸ਼ਨ ਕੀ ਲਿਆ? ਤੁਸੀਂ ਚੰਗਾ ਕਿਉਂ ਨੀ ਖਰੀਦ ਸਕੇ? ਤੁਸੀਂ 250 ਵਾਲੀ ਕਿੱਟ ਨੂੰ 600 ਰੁਪਏ ਕਿਵੇਂ ਖਰੀਦਿਆ? ਜੀ, ਸੋ ਇਸ ਕਰਕੇ ਸਾਡੇ ਇਹ ਪ੍ਰੋਬਲਮਸ ਨੇ, ਪਰ ਅਜੇ ਵੀ ਸਾਡੀ ਤਾਕਤ ਹੈਗੀ ਹੈ, 2-3 ਤਾਕਤਾਂ ਨੇ, ਉਹ ਚੋਟੀ ਕਰਕੇ ਫਿਰ ਤੁਸੀਂ ਮੈਨੂੰ ਸਵਾਲ ਕਰ ਦਿਓ। ਇੱਕ ਤਾਕਤ ਇਹ ਹੈ ਕਿ ਸਾਡੇ ਅਜੇ ਮਰੀਜ਼ ਬਹੁਤ ਜ਼ਿਆਦਾ ਨਹੀਂ ਹੈਗੇ, ਅਸੀਂ ਦੁਨੀਆ ਦੇ ਵਿੱਚ ਸਾਡੇ ਜਿਹੜਾ ਪ੍ਰਤੀ 10 ਲੱਖ ਦੇ ਕਹਿੰਦੇ ਪਰ ਮਿਲੀਅਨ ਤਕਰੀਬਨ ਸਾਡੇ ਜਿਹੜੇ ਹੈਗੇ ਨੇ ਇਹ 49 ਕੇਸ ਨੇ, ਤਕਰੀਬਨ 49-50, ਤੇ ਏਦਾਂ ਹੀ ਸਾਡੇ ਜਿਹੜੀਆਂ ਮੌਤਾਂ ਨੇ ਪਰ ਮਿਲੀਅਨ ਉਹ ਤਕਰੀਬਨ 2 ਨੇ ਪਰ ਮਿਲੀਅਨ ਮੌਤਾਂ, ਤੇ ਬਾਕੀ ਜਗ੍ਹਾ ਤੇ ਬਹੁਤ ਜ਼ਿਆਦਾ ਮੌਤਾਂ ਨੇ। ਸੋ ਇਸ ਕਰਕੇ ਅਸੀਂ ਪਰ ਮਿਲੀਅਨ ਦੇ ਹਿਸਾਬ ਨਾਲ ਜਿਹੜੇ ਛੋਟੇ ਛੋਟੇ ਮੁਲਕ ਨੇ ਉਹਨਾਂ ਚੋਂ ਤਾਂ ਅਸੀਂ ਪਿੱਛੇ ਹਾਂ, ਜਿਹਨਾਂ ਚਾਹੇ 2 ਕੇਸ ਨੇ, 10 ਕੇਸ ਨੇ, 20 ਕੇਸ ਨੇ, ਜਾਂ ਜਿਹੜਾ ਸਿੰਗਾਪੁਰ ਹੈ, ਦੱਖਣੀ ਕੋਰੀਆ, ਉਹਨਾਂ ਤੋਂ ਤਾਂ ਅਸੀਂ ਪਿੱਛੇ ਹਾਂ, ਪਰ ਅਸੀਂ ਬਹੁਤ ਜ਼ਿਆਦਾ ਉਸ ਨਹੀਂ ਹੈਗੇ। ਸਾਡੀ ਜਿੱਡੀ ਵੱਡੀ ਆਬਾਦੀ ਹੈ, ਅਸੀਂ ਅੱਜ ਵੀ 14ਵੇਂ ਨੰਬਰ ਤੇ ਹਾਂ ਦੁਨੀਆ ਦੇ ਵਿੱਚ, ਜਦਕਿ ਆਬਾਦੀ ਦੇ ਲਿਹਾਜ਼ ਨਾਲ ਤਾਂ ਅਸੀਂ 5ਵੇਂ ਨੰਬਰ ਤੇ ਹਾਂ, ਆਬਾਦੀ ਦੇ ਲਿਹਾਜ਼ ਨਾਲ ਅਸੀਂ 2 ਨੰਬਰ ਤੇ ਹਾਂ, ਪਰ ਕੋਰੋਨਾ ਚ ਅਸੀਂ 14ਵੇਂ ਨੰਬਰ ਤੇ ਹਾਂ, ਮਤਲਬ ਕੇਸਾਂ ਦੀ ਗਿਣਤੀ ਚ। ਤੇ ਇਹਦਾ ਮਤਲਬ ਸਾਡੇ ਕੋਲ ਤਾਕਤ ਤਾਂ ਹੈਗੀ ਹੈ, ਕੇਸ ਘੱਟ ਨੇ, ਸਾਡਾ ਹੈਲਥ ਸਿਸਟਮ ਤਕੜਾ ਹੈ, ਸਾਡੇ ਕੋਲ ਪਿੰਡ ਪਿੰਡ ਪਹੁੰਚ ਹੈਗੀ ਹੈ, ਅਸੀਂ ਗਲੀਆਂ ਚ, ਮੁਹੱਲਿਆਂ ਚ, ਅਸੀਂ ਜੰਗਲਾਂ ਚ, ਪਹਾੜਾਂ ਚ,
ਸਾਡੀ ਪਹੁੰਚ ਹੈ ਹੈਲਥ ਡਿਪਾਰਟਮੈਂਟ ਦੀ। ਸੋ ਜੇ ਅਸੀਂ ਉਸ ਪਾਸੇ ਨੂੰ ਜ਼ੋਰ ਨਾਲ ਅੱਗੇ ਕਰੀਏ, ਤਾਕਤ ਦੇਈਏ। ਸਾਡੇ ਕੋਲ ਜੇ ਪਲੈਨਿੰਗ ਹੁੰਦੀ ਤੇ ਸ਼ਾਇਦ ਇੱਥੇ ਤੱਕ ਨੌਬਤ ਨਾ ਆਉਂਦੀ ਕਿ ਸਵਾਲ ਉੱਠਦੇ ਕਿ ਸਾਡਾ ਸਿਹਤ ਤੰਤਰ ਜਿਹੜਾ ਆ, ਜਿਵੇਂ ਡਾਕਟਰ ਸਵਾਲ ਕਈ ਵਾਰੀ ਕਰ ਦਿੰਦੇ ਨੇ, ਨਰਸਾਂ ਸਵਾਲ ਕਰ ਦਿੰਦੀਆਂ, ਪੀਪੀ ਕਿੱਟਾਂ ਨੂੰ ਲੈ ਕੇ ਸਵਾਲ ਉੱਠਦੇ ਨੇ। ਇੱਕ ਡਾਕਟਰ ਸਾਹਿਬ, ਇੱਥੇ ਸਾਡੇ ਦਰਸ਼ਕ ਇਹ ਜਾਣਨਾ ਚਾਹੁੰਗੇ ਕਿ ਕੋਰੋਨਾ ਦਾ ਕਰਫਿਊ ਜਿਹੜਾ ਆ ਉਹ ਚੀਨ ਨੇ ਕਿੱਦਾਂ ਤੋੜਿਆ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀਆਂ ਗੱਲਾਂ ਇਹ ਜਾ ਰਹੀਆਂ ਵੀ ਜਿਵੇਂ ਅਮਰੀਕਾ ਚੀਨ ਤੇ ਇਲਜ਼ਾਮ ਲਾ ਦਿੰਦਾ ਹੈ ਕਿ WHO ਦੇ ਨਾਲ ਮਿਲ ਕੇ ਇਹਨਾਂ ਨੇ ਕੁਛ ਇਹੋ ਜਿਹਾ ਕੀਤਾ, ਆਪਣੇ ਕੰਟਰੋਲ ਕਰ ਲਿਆ, ਸਾਡੇ ਇੱਧਰ ਵੱਧ ਗਿਆ, ਕੋਈ ਸਾਜਿਸ਼ ਹੈ, ਕੁਝ ਵੀ ਜੋ ਵੀ ਉਹ ਇਲਜ਼ਾਮਬਾਜ਼ੀ ਕਰਦੇ ਨੇ। ਕੋਈ ਵੈਕਸੀਨ ਤਿਆਰ ਹੋਈ ਹੈ ਜਾਂ ਉਹਨਾਂ ਨੇ ਕਿਹੜਾ ਇਹੋ ਜਿਹਾ ਤਰੀਕਾ ਅਪਣਾਇਆ ਕਿ ਚੀਨ ਦੇ ਵਿੱਚ ਕੋਰੋਨਾ ਵਾਇਰਸ ਜਿਹੜਾ ਉਹ ਪੈਰ ਨਹੀਂ ਪਸਾਰ ਰਿਹਾ ਹੁਣ? ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ, ਆਪਾਂ ਇਹ ਜਿਹੜਾ ਇਹਦਾ ਜਵਾਬ ਦੂਜੇ ਪਾਸੇ ਦਊਂਗਾ, ਮੈਂ ਤੁਹਾਡੇ ਸਿੱਧੇ ਸਵਾਲ ਦੀ ਹੈ ਤੇ ਉਹ ਇਹ ਹੈ ਵੀ ਨਿਊਜ਼ੀਲੈਂਡ ਜਿਹੜਾ ਉਹਨੇ ਕਿਵੇਂ ਕੰਟਰੋਲ ਕਰ ਲਿਆ, ਦੱਖਣੀ ਕੋਰੀਆ ਨੇ ਕਿਵੇਂ ਕਰ ਲਿਆ, ਸਿੰਗਾਪੁਰ ਨੇ ਕਿਵੇਂ ਕਰ ਲਿਆ, ਜੇ ਇਹ ਗੱਲ ਦੇਖਣੀ ਹੈ। ਵੀਤਨਾਮ ਨੇ, ਚਲੋ ਵੀਤਨਾਮ ਤਾਂ ਕਹਿੰਦੇ ਉਹ ਵੀ ਕੌਮ ਦੇ ਸੰਘ ਸਰਕਾਰ ਹੈ, ਹਾਲੇ ਕੋਈ ਕੋਈ ਚੀਨ ਨਾਲ ਤਾਂ ਬਹੁਤੀ ਨੇੜਤਾ ਹੈ ਨੀ, ਠੀਕ ਹੈ ਨਾ। ਸੋ ਜਿੰਨਾ ਮੁਲਕਾਂ ਨੇ ਇਹਨੂੰ ਕੰਟਰੋਲ ਕਰਿਆ ਉਹਨਾਂ ਦੇ ਵਿੱਚ ਮੈਂ ਪਹਿਲਾਂ ਹੀ ਕਿਹਾ ਵੀ ਹਰ ਤਰ੍ਹਾਂ ਦੇ ਮੁਲਕ ਨੇ ਪਹਿਲੀ ਗੱਲ ਤਾਂ ਕੰਟਰੋਲ ਕਰਿਆ ਵਿਗਿਆਨ ਨਾਲ, ਚੀਨ ਦੇ ਵਿਗਿਆਨ ਨਾਲ ਦੱਸ ਮੈਂ ਕਿੰਨੇ ਕਰਿਆ, ਇਹਨਾਂ ਨੇ ਕਿਵੇਂ ਫੈਲਾਇਆ, ਇਹ ਆਪਸ ਵਿੱਚ ਇਹਨਾਂ ਦੀ ਜੈਵਿਕ ਜੰਗ ਦਾ ਹਿੱਸਾ ਹੈ ਨਹੀਂ ਹੈ, ਇਹ ਬਹੁਤ ਵੱਡੇ ਸਵਾਲ ਨੇ, ਇਹ ਸ਼ਾਇਦ ਆਪਣਾ ਇਸ ਤੇ ਨਾ ਕਰ ਸਕੀਏ ਆਪਾਂ। ਜੇ ਦੇਖਣਾ ਹੈ ਤਾਂ ਯੂਟਿਊਬ ਤੇ ਜਾ ਕੇ ਕੋਈ ਵੀ ਦੇਖ ਸਕਦਾ, 18 ਅਕਤੂਬਰ 2019 ਨੂੰ ਨਿਊਯਾਰਕ ਦੇ ਵਿੱਚ ਜੌਨ ਹੌਪਕਿਨ ਇੰਸਟੀਚਿਊਟ ਆ, ਜਿਹੜੀ ਅੱਜ ਵੀ CDC ਜਿੱਥੋਂ ਅੱਜ ਵੀ ਉਹਨਾਂ ਦੀ ਸਾਰੀ ਮੋਨੀਟਰਿੰਗ ਹੋ ਰਹੀ ਆ ਇਸ ਬਿਮਾਰੀ ਦੀ, ਕੋਰੋਨਾ ਦੀ ਵੀ, ਉਹੀ ਫਿਗਰ ਜਾਰੀ ਕਰਦੇ ਨੇ। ਉੱਥੇ 18 ਅਕਤੂਬਰ 2019 ਨੂੰ ਕਾਨਫਰੰਸ ਹੋਈ ਹੈ ਕਿ ਜੇ ਨਿਊ ਕੋਰੋਨਾ ਵਾਇਰਸ ਫੈਲ ਜੇ, ਨਿਊ ਕੋਰੋਨਾ ਵਾਇਰਸ ਲਿਖਿਆ ਉਹਦਾ ਨਾਮ, ਜੇ ਨਿਊ ਕੋਰੋਨਾ ਵਾਇਰਸ ਫੈਲ ਜੇ ਤੁਸੀਂ ਹਵਾਈ ਜਹਾਜ਼ ਕਿਵੇਂ ਬੰਦ ਕਰੋਗੇ, ਰੇਲ ਯਾਤਰਾ ਕਿਵੇਂ ਬੰਦ ਕਰੋਗੇ, ਤੁਸੀਂ ਹਸਪਤਾਲਾਂ ਕਿਵੇਂ ਬੰਦ ਕਰੋਗੇ, ਉਹਦੇ ਨੁਕਸਾਨ ਨੂੰ ਕਿਵੇਂ ਠੀਕ ਕਰੋਗੇ, ਜੇ ਉਹ ਬਹੁਤ ਜ਼ਿਆਦਾ ਸੀਰੀਅਸ ਰੈਸਪੀਰੇਟਰੀ ਪ੍ਰੋਬਲਮ ਜਦ ਆਏਗੀ ਤਾਂ ਉਹਦੇ ਵਾਸਤੇ ਵੈਂਟੀਲੇਟਰ ਕਿੱਥੋਂ ਲਿਆਓਗੇ, ਇਹ ਸਾਰੀ ਚਰਚਾ ਹੋਈ ਹੈ। ਜੇ 18 ਅਕਤੂਬਰ 2019 ਨੂੰ ਇਹ ਚਰਚਾ ਹੁੰਦੀ ਹੈ ਤੇ ਦਸੰਬਰ ਦੇ ਵਿੱਚ ਚੀਨ ਚ ਫੈਲਦਾ ਹੈ ਤੇ ਫਿਰ ਇਹ ਫੈਲਾਇਆ ਕਿਹਨੇ ਤੇ ਕਿਹਨੇ ਨਾ ਫੈਲਾਇਆ ਤੁਸੀਂ ਆਪੇ ਸਾਰ ਲਈ ਜਾਓ, ਦਰਸ਼ਕ ਲਾ ਲੈਣ, ਇਹ ਯੂਟਿਊਬ ਤੇ ਜਿਹੜਾ ਮਰਜ਼ੀ ਜਾ ਕੇ ਦੇਖ ਲਏ ਉਹ ਮਿਲ ਜਾਏਗਾ ਤੁਹਾਨੂੰ। 18 ਅਕਤੂਬਰ ਨੂੰ ਨਿਊਯਾਰਕ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਕੇਸ ਨੇ ਅੱਜ ਅਮਰੀਕਾ ਦੇ, ਨਿਊਯਾਰਕ ਦੀ ਜੌਨ ਹੌਪਕਿਨ ਇੰਸਟੀਚਿਊਟ ਯੂਟਿਊਬ ਤੇ ਪਿਆ ਸਾਰਾ, ਪੂਰੀ ਪੂਰੀ ਦੁਨੀਆਂ ਦਾ ਨਾਲੇ ਉੱਥੇ ਉਹਨਾਂ ਨੇ ਕਦੇ ਨਹੀਂ ਵੀ ਅਮਰੀਕਾ ਦੀ ਕਾਨਫਰੰਸ ਹੀ ਹੋ, ਪੂਰੀ ਦੁਨੀਆਂ ਦੀ ਕਾਨਫਰੰਸ ਹੀ WHO ਵਿੱਚ ਸ਼ਾਮਲ। ਜੀ ਠੀਕ ਹੋ ਗਿਆ। ਹੁਣ ਦੂਜਾ ਪਾਰਟ, ਚੀਨ ਨੇ ਕਿਵੇਂ ਕੰਟਰੋਲ ਕਰਿਆ? ਚੀਨ ਨੇ ਜਦ ਇਹ ਪਹਿਲਾ ਕੇਸ ਉਹਨਾਂ ਦਾ 31 ਦਸੰਬਰ ਨੂੰ ਪਤਾ ਲੱਗਿਆ, ਉਹਨਾਂ ਨੂੰ ਜਦ ਉਹਨਾਂ ਨੂੰ ਕੇਸ ਪਤਾ ਲੱਗਿਆ, ਸ਼ੁਰੂ ਸ਼ੁਰੂ ਚ ਉਹਨਾਂ ਨੇ ਆਖਿਆ ਵੀ ਇਹ ਨਮੂਨੀ ਹੈ ਜਿਹਦਾ ਸਾਨੂੰ ਕਾਰਨ ਨਹੀਂ ਪਤਾ ਤੇ ਪਰ ਮਰੀਜ਼ ਮਰਨੇ ਸ਼ੁਰੂ ਹੋ ਗਏ। ਉਹਨਾਂ ਨੇ ਫਟਾਫਟ ਹੀ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ, ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਉਹਨਾਂ ਨੇ ਇਸ ਦਾ ਵਧਣਾ ਸ਼ੁਰੂ ਕਰਤਾ ਕਿ 10 ਜਨਵਰੀ ਦੇ ਲਾਗੇ ਚਾਗੇ, 7 ਜਨਵਰੀ ਨੂੰ ਲਾਦਰ ਮੇਰਾ ਖਿਆਲ ਹੈ ਉਹਨਾਂ ਨੇ ਲੱਭ ਲਿਆ ਵੀ ਇਹ ਜਿਹੜਾ ਇਹ ਵਾਇਰਸ ਕਿਹੜਾ ਹੈ, ਕੋਰੋਨਾ ਵਾਇਰਸ ਹੈ ਇਹ ਲੱਭ ਲਿਆ ਉਹਨਾਂ ਨੇ। WHO ਨੂੰ ਬੁਲਾ ਲਿਆ ਵੀ ਤੁਸੀਂ ਦੱਸੋ, WHO ਨੂੰ ਨੀ ਪਤਾ ਲੱਗਿਆ ਪਹਿਲਾਂ, ਉਹਨਾਂ ਨੇ ਚੀਨ ਦੇ ਵਿਗਿਆਨੀਆਂ ਨੇ ਆਪ ਹੀ ਲੱਭਿਆ, ਆਪ ਹੀ ਦੇਖਿਆ, ਉਦੋਂ ਤੱਕ ਦੁਨੀਆਂ ਚ ਕਿਸੇ ਨੂੰ ਨੀ ਪਤਾ ਸੀ ਵੀ ਇਹ ਹੁੰਦਾ ਕਿਉਂ ਹੈ। ਅੱਜ ਵੀ ਅਸੀਂ ਪਹਿਲਾਂ ਵੈਂਟੀਲੇਟਰ ਦਾ ਰੌਲਾ ਪੈਂਦਾ ਰਿਹਾ, ਵੈਂਟੀਲੇਟਰ ਟ੍ਰੀਟ ਕਰਦੇ ਹਾਂ, ਹੁਣ ਸਾਹਮਣੇ ਆਈ ਹੈ ਪੋਸਟਮਾਰਟਮ ਦੇਖ ਦੇਖ ਕੇ। ਹਾਲਾਂਕਿ ਪਿੱਛੇ ਜੇ ਇੱਕ ਮੈਂ ਆਰਟੀਕਲ ਲਿਖਿਆ ਸੀ ਉਹ ਚ ਕਿਹਾ ਵੀ ਸੀ, ਇੱਕ TV ਵਾਲੇ ਨੂੰ ਮੈਂ ਇੰਟਰਵਿਊ ਦਿੱਤੀ ਸੀ ਕਿ ਇਹ ਬਲੱਡ ਤੇ ਵੀ ਅਟੈਕ ਕਰਦਾ, ਉਹ ਬਲੱਡ ਜੰਮ ਜਾਂਦਾ ਅੰਦਰ, ਇਹਨੂੰ ਅਸੀਂ DIC ਕਹਿੰਦੇ ਹਾਂ, ਡਿਸੈਮੀਨੇਟਡ ਇੰਟਰਾਵਾਸਕੁਲਰ ਕੋਆਗੂਲੇਸ਼ਨ, ਤੇ ਉਹ ਬੱਚਿਆਂ ਚ ਆਮ ਹੀ ਹੁੰਦੀ ਸੀ, ਅਸੀਂ ਡੀਲ ਮੈਂ ਬੱਚਿਆਂ ਦਾ ਸਰਜਣਾ ਅਸੀਂ ਤਾਂ ਆਮ ਹੀ ਡੀਲ ਕਰਦੇ ਸੀ ਤੇ ਹੋਰ ਬਿਮਾਰੀਆਂ ਨਾਲ ਵੀ ਹੋ ਜਾਂਦੀਆਂ, ਇਹ ਅੰਦਰ ਖੂਨ ਜਮਾ ਦਿੰਦਾ ਨਾਲੀਆਂ ਚ, ਫਿਰ ਇਹ ਸਾਹ ਦੀ ਨਾਲੀ ਚ ਅਟੈਕ ਕਰਦਾ, ਉੱਥੇ ਸਾਹ ਹੁਣ ਉਹਦੇ ਚ ਜੇ ਸਾਹ ਉੱਥੇ ਮਤਲਬ ਜੇ ਖਾਲੀ ਹੋਵੇ ਤੁਹਾਡਾ ਟੈਂਕ ਤੇ ਉਹਨੂੰ ਤੁਸੀਂ ਜਿਹੜੀ ਮੋਟਰ ਤੇਜ਼ ਚਲਾ ਕੇ ਥੋੜਾ ਪਾਣੀ ਕੱਢ ਲੋਗੇ, ਅਸੀਂ ਜਿਹੜੀ ਵੈਂਟੀਲੇਟਰ ਰਾਹੀਂ ਆਕਸੀਜਨ ਦੇ ਰਹੇ ਹਾਂ ਉਹ ਤਾਂ ਮੋਟਰ ਤੇਜ਼ ਚਲਾਉਣ ਵਾਲੀ ਗੱਲ ਹੈ, ਪਰ ਜੇ ਫੇਫੜੇ ਦੇ ਅੰਦਰ ਆਕਸੀਜਨ ਦਾ ਜਜ਼ਬ ਹੀ ਨਹੀਂ ਹੋਣੀ, ਫਿਰ ਜਿੰਨਾ ਮਰਜ਼ੀ ਜ਼ੋਰ ਨਾਲ ਦੀ ਜ਼ੋਰ ਜਾਣਾ ਕਿ ਨਹੀਂ ਜੀ, ਸਮਝੀਏ ਨਾ ਬਿਲਕੁਲ। ਸੋ ਇਹਦੇ ਬਾਰੇ ਕੋਈ ਬਹੁਤਾ ਪਤਾ ਨਹੀਂ ਸੀ ਲੋਕਾਂ ਨੂੰ, ਨਾ ਚੀਨ ਨੂੰ ਪਤਾ ਸੀ ਨਾ ਪੂਰੀ ਦੁਨੀਆਂ ਨੂੰ ਪਤਾ ਸੀ। ਚੀਨ ਨੇ ਇਹਦੇ ਉੱਤੇ ਮੁਸਤੈਦੀ ਨਾਲ ਸਟੱਡੀ ਕਰੀ। ਹੁਣ ਚੀਨ ਦੀ ਦੇਖੋ ਕੀ ਕਰਿਆ ਉਹਨਾਂ ਨੇ, ਵੁਹਾਨ ਸ਼ਹਿਰ ਉਹਨਾਂ ਨੇ ਬੰਦ ਕਰਤਾ ਟੋਟਲ, ਉਹ ਉੱਥੇ ਐ ਨੀ ਕਰਿਆ ਵੀ ਉਹ ਚੰਗੀ ਕੋਈ ਸਿਫਾਰਸ਼ੀਆਂ ਜਾ ਰਹੇ, ਕੁਛ ਨੀ, ਸਾਰਾ ਬੰਦ। ਬੰਦ ਕਰਨ ਤੋਂ ਬਾਅਦ ਮੈਂ ਦੇਖ ਰਿਹਾ ਸੀ, ਅਸੀਂ ਆਪਰੇਸ਼ਨ ਥੇਟਰ ਜਦ ਮਰੀਜ਼, ਜੇ ਕਦੇ ਤੁਸੀਂ ਗਏ ਹੋ ਰਜਿੰਦਰ ਹਸਪਤਾਲ ਚ, ਜਦ ਮਰੀਜ਼ ਨੂੰ ਆਪਰੇਸ਼ਨ ਥੇਟਰ ਚ ਜਿਹੜੀ ਟਰਾਲੀ ਲੈ ਕੇ ਜਾਂਦੀ ਹੈ ਉਹ ਟਰਾਲੀ ਅੰਦਰ ਨਹੀਂ ਜਾਂਦੀ ਥੇਟਰ ਦੇ, ਉਹ ਬਾਹਰ ਰਹਿੰਦੀ ਹੈ, ਦੀਵਾਰ ਬਣਾਈ ਹੋਈ ਹੈ ਵਿਚਾਲੇ,
ਮਰੀਜ਼ ਨੂੰ ਚੁੱਕ ਕੇ ਦੂਜੇ ਅੰਦਰ ਦੀ ਟਰਾਲੀ ਤੇ ਪਾਇਆ ਜਾਂਦਾ ਬਿਲਕੁਲ ਬਿਲਕੁਲ ਤਾਂ ਕਿ ਇਨਫੈਕਸ਼ਨ ਬਾਹਰੋਂ ਅੰਦਰ ਨਾ ਜਾਵੇ। ਉਹਨਾਂ ਨੇ ਐਗਜੈਕਟਲੀ ਇਹੀ ਕਰਿਆ ਵੀ ਵੁਹਾਨ ਦੀ ਬਾਰਡਰ ਦੇ ਉੱਤੇ ਜਿਹੜਾ ਟਰੱਕ ਸਮਾਨ ਲੈ ਕੇ ਉਹ ਬਾਰਡਰ ਤੇ ਡਾ ਕੇ ਚਲਾ ਜਾਏਗਾ, ਫਿਰ ਅੰਦਰ ਦਾ ਟਰੱਕ ਆ ਕੇ ਚੁੱਕੇਗਾ ਸਮਾਨ ਤਾਂ ਕਿ ਉਹਨਾਂ ਦਾ ਆਪਸ ਵਿੱਚ ਕੋਈ ਕੰਟੈਕਟ ਨਾ ਆਵੇ। ਠੀਕ ਹੋ ਗਿਆ। ਦੂਜਾ ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਹਰ ਗਲੀ ਦੇ ਵਿੱਚ ਟੀਮਾਂ ਬਣਾ ਦੀਆਂ। ਉਹ ਟੀਮਾਂ ਨੇ ਜਾ ਕੇ ਘਰ ਘਰ ਸਰਵੇਖਣ ਕਰਿਆ ਵੀ ਕੌਣ ਕੰਟੈਕਟ ਨੇ, ਕੌਣ ਕੀ ਨੇ। ਉਹਨਾਂ ਸਾਰਿਆਂ ਦਾ ਘਰ ਘਰ ਰੋਜ਼ ਟੈਂਪਰੇਚਰ ਲੈਂਦੇ। ਇੱਕ ਦਿਨ ਨੀ ਹੈ ਸਾਡੇ ਵਾਂਗੂ ਇੱਕ ਦਿਨ ਬੈਟਰੀ ਮਾਰ ਕੇ ਦੇਖ ਲਿਆ ਟੈਂਪਰੇਚਰ ਲੈ ਕੇ ਵੀ ਠੀਕ ਹੈ। ਰੋਜ਼ ਉਹ ਟੀਮਾਂ, ਕਿੰਨੀਆਂ ਹੀ ਟੀਮਾਂ ਬਣਾਤੀਆਂ, ਹਰ ਮਹੱਲੇ ਹਰ ਗਲੀ ਦੇ ਵਿੱਚ ਟੀਮਾਂ ਬਣਾਤੀਆਂ। ਆਪਾਂ ਵੀ ਬਣਾ ਸਕਦੇ, ਆਪਣੇ ਕੋਲ ਬਥੇਰੇ ਨੌਜਵਾਨ ਨੇ ਜਿਹੜੇ ਕੰਮ ਕਰਨ ਤਿਆਰ ਨੇ ਵੀ ਕੋਈ ਨੀ ਜੀ ਅਸੀਂ ਅੱਗੇ ਆ ਕੇ ਕਰਾਂਗੇ, ਜੇ ਏਦੇ ਤੇ ਲੰਗਰ ਲਾ ਸਕਦੇ ਨੇ, ਏਦੇ ਤੇ ਕੀਰਤਨ ਕਰਦੇ ਨੇ, ਤੇ ਅੱਜ ਕੀ ਸਾਡਾ ਹਿੰਦੁਸਤਾਨ ਦਾ ਨੌਜਵਾਨ ਇਹ ਕੰਮ ਨੀ ਕਰੇਗਾ ਵੀ ਠੀਕ ਹੈ ਜੀ ਅਸੀਂ ਮੈਂ ਬੈਂਚ ਕਰਦੇ ਹਾਂ। ਹੁਣ ਜੇ ਹੈਲਥ ਡਿਪਾਰਟਮੈਂਟ ਨੇ ਆਪ ਹੀ ਚੌਧਰੀ ਬਣਨਾ, ਫਿਰ ਤਾਂ ਸਾਰਾ ਕੁਛ ਨਹੀਂ ਨਾ ਹੋ ਸਕਦਾ। ਸੋ ਇਸ ਕਰਕੇ ਉਹਨਾਂ ਨੇ ਦੂਜਾ ਇਹ ਕੰਮ ਕਰਿਆ ਕਿ ਵੁਹਾਨ ਸ਼ਹਿਰ ਦੇ ਵਿੱਚ ਨਾ ਉਹਨਾਂ ਨੇ ਘਰ ਘਰ ਜਾ ਕੇ ਟੈਸਟ ਕਰਿਆ, ਪਰ ਜਿਹੜੇ ਬਾਕੀ ਸ਼ਹਿਰ ਸੀਗੇ ਹੁੰਦੇ ਜੀ, ਜਿਹੜੀ ਉਹਨਾਂ ਦੀ ਉਹ ਬਈ ਸਟੇਟ ਸੀਗੀ ਜਿਵੇਂ ਆਪਣੇ ਪੰਜਾਬ ਹੈ, ਇੱਕ ਰਾਜ ਕਹਿ ਲਓ, ਸੂਬਾ ਕਹਿ ਲਓ, ਉਹਦੇ ਵਿੱਚ ਉਹਨਾਂ ਨੇ ਹਰ ਗਲੀ ਦੇ ਅੱਗੇ ਟੇਬਲ ਲਗਵਾ ਤਾ, ਇੱਕ ਆਪਣੀਆਂ ਟੀਮਾਂ ਬਿਠਾ ਦੀਆਂ ਵਲੰਟੀਅਰ ਆਉਂਦੀਆਂ, ਉਹ ਜਿਹੜਾ ਅੰਦਰ ਜਾਂਦਾ ਸੀ ਜਿਹੜਾ ਬਾਹਰ ਆਉਂਦਾ ਸੀ ਉਹਦਾ ਟੈਂਪਰੇਚਰ ਚੈੱਕ ਕਰਦੇ, ਹੁਣ ਦੇਖਦੇ ਸੀ। ਸੋ ਇਸ ਕਰਕੇ ਉਹਨਾਂ ਨੇ ਪਹਿਲੀ ਗੱਲ ਉਹਨੂੰ ਫੈਲਣ ਤੋਂ, ਜਿਹੜਾ ਜਾਮ ਕਰਨ ਦੀ ਮੈਂ ਤੁਹਾਨੂੰ ਗੱਲ ਕਹੀ ਹੈ, ਉਹਨਾਂ ਨੇ ਪਹਿਲਾਂ ਜਾਮ ਕਰਤਾ ਵਾਹਨ ਸ਼ਹਿਰ ਨੂੰ, ਫਿਰ ਉਹਨਾਂ ਨੇ ਉਹਦੀ ਆਈਡੈਂਟੀਫਿਕੇਸ਼ਨ ਕਰਤੀ, ਘਰ ਘਰ ਚ ਆਈਡੈਂਟੀਫਿਕੇਸ਼ਨ ਕਰੀ, ਔਰ ਇੱਕ ਦਿਨ ਨੀ ਕਰੀ, ਲਗਾਤਾਰ ਕਰਦੇ ਰਹੇ ਵੀ ਕੋਈ ਹੋਰ ਨਾ ਹੋਵੇ, ਹੋਰ ਨਾ ਹੋਵੇ। ਫਿਰ ਜਿਹੜੇ ਉਹਨਾਂ ਦੇ ਕੋਲੇ ਆਈਡੈਂਟੀਫਾਈ ਹੋ ਗਏ ਵੀ ਇਹਨੂੰ ਹੈਗਾ, ਉਹਦਾ ਨਾਮ ਹੀ ਆਪ ਤੁਰਚਾ ਲਾ ਸ਼ੁਰੂ ਕਰਿਆ। ਤੁਰਚਾ ਲਾ ਸ਼ੁਰੂ ਕਰਨ ਚ ਇੱਥੇ ਤੱਕ ਪਹੁੰਚੇ, ਉਹਨਾਂ ਨੇ ਆਪ ਵੈਕਸੀਨ ਡਿਵੈਲਪ ਕਰਿਆ। ਉਹਨਾਂ ਦੀ ਜਿਹੜੀ ਡਾਕਟਰ ਸੀ, ਉਹਨੇ ਖੁਦ ਆਪਣੇ ਵੈਕਸੀਨ ਲਾ ਕੇ ਦੇਖਿਆ। ਉਹ ਡਾਕਟਰ ਬਾਹਰ ਗਈ ਹੋਈ ਸੀ, ਉੱਥੋਂ ਫਟਾਫਟ ਆਈ ਵੀ ਕੋਈ ਨੀ ਮੇਰੇ ਦੇਸ਼ ਤੇ ਧੀਰ ਹੈ, ਮੈਂ ਆ ਕੇ ਕਰਦੀ ਹਾਂ ਤਿਆਰ। ਉਹ ਐਕਸਪਰਟ ਸੀਗੀ ਵੈਕਸੀਨ ਦੀ, ਤੇ ਉਹ ਆ ਕੇ, ਨਹੀਂ ਤਾਂ ਸਾਡੇ ਤਾਂ ਜਾਂਦੇ ਨੇ, ਸਾਡਾ ਪ੍ਰਾਈਵੇਟ ਵਾਲਾ ਸਿਸਟਮ ਤੁਹਾਨੂੰ ਪਤਾ ਹੀ ਹੈ ਜਿਹੜਾ ਹਾਲ ਕਰਿਆ ਇਹਨਾਂ ਨੇ, ਭੱਜ ਗਏ ਸੀ ਇਹ ਤਾਂ। ਫਿਰ ਉਹਨੇ ਉੱਥੇ ਆ ਕੇ ਵੈਕਸੀਨ ਤਿਆਰ ਕਰਿਆ, ਉਹਨੇ ਆਪਦੇ ਲਾ ਕੇ ਦੇਖਿਆ ਪਹਿਲਾਂ, ਇਹ ਨਹੀਂ ਹੈ ਵੀ ਦੂਜਿਆਂ ਦੇ ਉੱਤੇ ਲਾ ਦੇਣਗੇ। ਸੋ ਉਹਨਾਂ ਨੇ ਜਿਸ ਅੱਛਾ, ਫਿਰ ਉਹਨੇ ਪੋਲੀਟੀਕਲੀ ਫੈਸਲੇ ਕਿੱਡੇ ਕਿੱਡੇ ਲਏ, ਉਹਨਾਂ ਨੇ ਪੋਲੀਟੀਕਲੀ ਕਿਸੇ ਬੰਦੇ ਨੂੰ ਭੁੱਖਾ ਨਹੀਂ ਮਰਨ ਦਿੱਤਾ, ਹਰ ਬੰਦੇ ਦੇ ਘਰ ਖਾਣਾ ਪਹੁੰਚ ਰਿਹਾ, ਇਹ ਪੋਲੀਟੀਕਲ ਫੈਸਲੇ ਨਾਲ ਪਹੁੰਚਿਆ। ਉਹਨਾਂ ਨੇ ਫੈਕਟਰੀਆਂ ਦੇ ਵਿੱਚ ਆਰਡਰ ਕਰਤਾ ਵੀ ਮਾਸਕ ਪੁੱਛਦੇ ਐਵੇਂ ਤਿਆਰ ਕਰ ਦੋ ਜਿੰਨੇ ਮਰਜ਼ੀ, ਮਾਸਕਾਂ ਦਾ ਸੈਨੇਟਾਈਜ਼ਰ ਦੀ ਕੋਈ ਅੰਤ ਹੀ ਨਹੀਂ ਛੱਡਿਆ। ਉਹ ਹੁਕਮ ਕਰਿਆ ਉਹਨਾਂ ਦੇ ਪੋਲਿਟ ਬਿਊਰੋ ਦੀ ਮੀਟਿੰਗ ਸਾਹਮਣੇ, ਮੇਰੇ ਖਿਆਲ ਹੈ 5-6 ਜਨਵਰੀ ਤੋਂ ਪੋਲਿਟ ਬਿਊਰੋ ਨੇ ਮੀਟਿੰਗ ਕਰੀ ਪੂਰੀ। ਸਾਡੇ ਤਾਂ ਕਦੇ ਮੈਂ ਸੁਣਿਆ ਨੀ ਵੀ ਕੈਬਨਿਟ ਦੀ ਮੀਟਿੰਗ ਹੋਈ ਹੋਵੇ ਇਸ ਗੱਲ ਦੇ ਉੱਤੇ। ਸਾਡੇ ਤਾਂ ਸਡਨਲੀ ਲੋਕਡਾਊਨ 23 ਤਰੀਕ ਨੂੰ ਕਹਿਤਾ ਵੀ ਲੋਕਡਾਊਨ, ਐ ਨਹੀਂ ਹੁੰਦਾ ਹੁੰਦਾ। ਤੁਸੀਂ ਜਦ ਏਡਾ ਵੱਡਾ 135 ਕਰੋੜ ਦਾ ਸਾਡਾ ਮੁਲਕ ਹੈ, ਉਹਨਾਂ ਦਾ 140-145 ਕਰੋੜ ਦਾ ਹੈ, ਉਹਨਾਂ ਨੇ ਉਹਨੂੰ ਸਾਂਭਣ ਵਾਸਤੇ ਪੂਰਾ ਪੋਲੀਟੀਕਲ ਸਿਸਟਮ ਨੇ, ਐਡਮਿਨਿਸਟ੍ਰੇਟਿਵ ਸਿਸਟਮ ਨੇ, ਉਹਨਾਂ ਦੇ ਵਿਗਿਆਨੀਆਂ ਨੇ, ਉਹਨਾਂ ਦੇ ਲੋਕਾਂ ਨੇ, ਲੋਕਾਂ ਦੀ ਪਾਰਟੀਸਿਪੇਸ਼ਨ ਕਰਾ ਕੇ ਹੁੰਦਾ। ਜੇ ਤੁਸੀਂ ਲੋਕਾਂ ਨੂੰ ਮਾਈਨਸ ਕਰ ਦੋਗੇ ਫਿਰ ਸ਼ਾਇਦ ਨਹੀਂ ਕਰ ਪਾਓਗੇ ਇਹ ਕਦੀ ਵੀ, ਕਿਉਂਕਿ ਇਕੱਲਾ ਸਾਡੇ ਇਹ ਸਟਰੈਂਥ ਹੈਗੀ ਜਿਹੜੀ ਮੈਂ ਦੱਸੀ ਹੈ ਪਹਿਲਾਂ ਆਸ਼ਾ ਏਐਨਐਮ ਵਾਲੀ, ਪਰ ਫਿਰ ਵੀ ਸਾਨੂੰ ਲੋਕਾਂ ਨੂੰ ਇਨਵੋਲਵ ਕਰਨਾ ਪਏਗਾ। ਹੁਣ ਕੀ ਹੈ, ਹੁਣ ਲੋਕ ਇਹ ਸਮਝੇ ਵੀ ਸਰਕਾਰ ਦਾ ਹੁਕਮ ਹੈ, ਸਾਨੂੰ ਵਜਾਉਣਾ ਪੈ ਰਿਹਾ ਢੋਲ, ਜਦਕਿ ਜੇ ਲੋਕਾਂ ਨੂੰ ਤੁਸੀਂ ਸ਼ਾਮਿਲ ਕਰਦੇ ਹੋ ਤੇ ਲੋਕ ਕਹਿੰਦੇ ਤਾਂ ਸਾਡਾ ਕੰਮ ਅਸੀਂ ਆਪ ਕਰ ਲਿਆਂਗੇ। ਫਿਰ ਮੁਹੱਲੇ ਦੇ ਵਿੱਚ ਤੁਹਾਨੂੰ ਆਪਦਾ, ਤੁਹਾਡੇ ਤੁਸੀਂ ਜਾ ਕੇ ਮੁਹੱਲੇ ਜਿਹੜੇ ਚ ਰਹਿੰਦੇ ਹੋ ਉੱਥੇ ਲੋਕਾਂ ਨੂੰ ਕਹਿੰਦੇ ਭਾਈ ਆਪਾਂ ਨਾ ਕਰੀਏ ਤੇ ਤੁਹਾਨੂੰ ਤੁਹਾਡੀ ਗੱਲ ਮੰਨ ਲੈਣਗੇ, ਪਰ ਜੇ ਮੈਂ ਜਾ ਕੇ ਕਹਿੰਦਾ ਹੋ ਸਕਦਾ ਉਹ ਨਾ ਮੰਨਣ ਮੇਰੀ, ਮੈਂ ਹੋਵਾਂ ਸਰਕਾਰੀ ਅਫਸਰ, ਫਿਰ ਮੈਂ ਡੰਡਾ ਚਲਵਾਊ, ਫਿਰ ਹੋਰ ਜ਼ਿਆਦਾ ਨੁਕਸਾਨ ਉਲਟ ਹੋ ਜਾਣਗੇ। ਸੋ ਇਸ ਕਰਕੇ ਲੋਕਾਂ ਨੂੰ ਸ਼ਾਮਿਲ ਸਾਡੇ ਭਾਰਤ ਦੇ ਵਿੱਚ ਜਿਹੜੀਆਂ ਮਰਜ਼ੀ ਸਰਕਾਰਾਂ ਨੇ ਸਿਵਾਏ ਕੇਰਲਾ ਦੇ, ਤੇ ਕੁਛ ਕੋਸ਼ਿਸ਼ ਕਰੀ ਹੈ ਬੰਗਾਲ ਨੇ, ਤੇ ਕਿਸੇ ਨੇ ਲੋਕਾਂ ਨੂੰ ਸ਼ਾਮਿਲ ਨਹੀਂ ਕਰਿਆ। ਤੇ ਦੂਜੀ ਗੱਲ, ਹੈਲਥ ਸਿਸਟਮ ਨੂੰ ਜਿੱਡਾ ਵੱਡਾ ਹੈਲਥ ਸਿਸਟਮ ਹਰੇਕ ਸੂਬੇ ਚ ਨਾਲ, ਇਹ ਕੋਈ ਕੱਲੇ ਪੰਜਾਬ ਚ ਨਹੀਂ ਹੈ, ਪੰਜਾਬ ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ 17,000 ਸਾਡੇ ਕੋਲ ਆਸ਼ਾ, 6,000 ਸੁਪਰਵਾਈਜ਼ਰ ਹੈ, 4,500 ਸਾਡੇ ਕੋਲ ANM ਹੈ, 1,600 ਸਾਡੇ ਕੋਲ ਹੈਗਾ ਹੈਲਥ ਵਰਕਰ ਮੇਡ, ਇਹ ਸਾਰੇ ਫੀਲਡ ਵਰਕਰ ਨੇ 25-26,000, ਤੇ ਸਾਡੇ ਕੋਲ ਸਾਰੀਆਂ 3 ਕਰੋੜ ਦੀ ਵਾਧੀ ਹੈ, ਤੇ 56 ਲੱਖ ਘਰ ਨੇ। ਜੇ 56 ਲੱਖ ਘਰ ਨੂੰ 25,000 ਬੰਦੇ ਨੇ ਕਹਿੰਦਾ 2-2.5-2 ਘਰ ਆਏ ਆ, 2.25 ਘਰ ਤੁਸੀਂ ਮੈਨੂੰ ਦੱਸ ਦੋ ਵੀ 10 ਦਿਨਾਂ ਚ ਹੋ ਜੂ, ਤੋਂ ਅੱਗੇ 25 ਘਰ ਵੀ ਰੋਜ਼ ਕਰੇ ਕਿੰਨਾ ਟਾਈਮ ਲੱਗਣਾ ਸੀ, ਇਕੱਲੇ ਇਕੱਲੇ ਘਰ ਦੀ ਮੋਨੀਟਰਿੰਗ ਹੋ ਜਾਣੀ ਸੀ। ਉੱਥੇ ਮਹੱਲਿਆਂ ਦੀਆਂ ਟੀਮਾਂ ਬਣਾ ਦੋ, ਕਮੇਟੀਆਂ ਬਣਾ ਦੋ, ਔਰਤਾਂ ਦੀਆਂ ਬਣਾ ਦੋ, ਨੌਜਵਾਨਾਂ ਦੀਆਂ ਬਣਾ ਦੋ, ਲੈ ਭਾਈ ਤੁਸੀਂ ਆਪਦੇ ਮਹੱਲੇ ਨੂੰ ਆਪੇ ਦੇਖਣਾ ਹੈ, ਜਿੱਥੇ ਵੀ ਕੋਈ ਦਿੱਕਤ ਹੋਵੇ ਇਹਨੂੰ ਐ ਨਹੀਂ ਕਰਨਾ ਵੀ ਜੇ ਕਿਸੇ ਨੂੰ ਕੋਰੋਨਾ ਹੋ ਗਿਆ ਜਾਂ ਸ਼ੱਕ ਪੈ ਗਿਆ ਉਹ ਕੋਈ ਦੋਸ਼ੀ ਹੋ ਗਿਆ, ਠੀਕ ਹੈ ਉਹਨੂੰ ਹੋ ਗਿਆ ਆਪਾਂ ਨੂੰ ਟ੍ਰੀਟ ਕਰਨਾ। ਸੋ ਅਸੀਂ ਡਰ ਦਾ ਮਾਹੌਲ ਪੈਦਾ ਕਰਿਆ, ਅਸੀਂ ਕੁੰਭ ਦਾ ਮਾਹੌਲ ਪੈਦਾ ਕਰਿਆ, ਅਸੀਂ ਤਾਕਤ ਨੂੰ ਵਰਤਿਆ ਨੀ, ਸਾਡੇ ਕੋਲ ਤਾਕਤ ਹੈਗੀ ਹੈ ਪਰ ਅਸੀਂ ਉਹਨੂੰ ਵਰਤਿਆ ਨੀ।
ਸੋ ਠੀਕ ਹੈ ਤੁਹਾਡੀ ਗੱਲ, ਸਾਡੀ ਯੋਜਨਾਬੰਦੀ ਤਾਂ ਮੈਂ ਤੁਸੀਂ ਕਹਿੰਦੇ ਯੋਜਨਾਬੰਦੀ ਕਰੀਏ, ਮੈਂ ਕਹਿਣਾ ਜੇ ਨਾ ਕਰਦੇ ਜੋ ਜਿਹਾ ਉਹਨਾਂ ਨੇ ਕਰਿਆ, ਜੇ ਨਾ ਕਰਦੇ ਸ਼ਾਇਦ ਇਹਨੂੰ ਕਰੋਨਾ ਜ਼ਿਆਦਾ ਕੰਟਰੋਲ ਹੋ ਜਾਂਦਾ, ਜੋ ਕੁਛ ਇਹਨਾਂ ਨੇ ਕਰਿਆ ਤਾਂ ਸਮਾਂ ਉਲਟ ਕਰਿਆ। ਤੁਸੀਂ ਦੇਖੋ ਜਿੰਨੇ ਮਜ਼ਦੂਰ ਤੁਰੇ ਜਾ ਰਹੇ ਸੀ ਉਹ ਕੋਈ ਸੋਸ਼ਲ ਡਿਸਟੈਂਸਿੰਗ ਰਹਿ ਜੂਗੀ? 44 ਕਰੋੜ ਮਰੀਜ਼ ਹੈ, 44 ਕਰੋੜ ਵਰਕਰ ਹੈ ਹਿੰਦੁਸਤਾਨ ਚ ਜਿਹੜਾ ਮਾਈਗ੍ਰੇਸ਼ਨ ਨਾਲ ਕੰਮ ਕਰ ਰਿਹਾ। ਤੁਸੀਂ ਦੱਸ ਦੋ ਵੀ ਉਹ ਆਪਾਂ ਨੂੰ ਪਤਾ ਹੀ ਹੈ ਵੀ ਕਿੱਡੇ ਕਿੱਡੇ ਘਰਾਂ ਚ, ਦਿੱਲੀ ਜਾਓ ਤੁਸੀਂ, ਰੇਲਵੇ ਲਾਈਨ ਦੇ ਨਾਲ ਨਾਲ ਕਿੰਨੇ ਭੀੜ ਦੇ ਕਮਰੇ ਉੱਥੇ 5-7 ਬੰਦੇ ਰਹਿ ਰਹੇ ਨੇ, ਉਹ ਕਿਹੜੀ ਸੋਸ਼ਲ ਡਿਸਟੈਂਸਿੰਗ ਰੱਖ ਲੈਣਗੇ? ਪਾਣੀ ਕਿੰਨੇ ਕੁ ਵਾਰੀ ਲਿਆਉਣਗੇ? ਆਪਾਂ ਮਿਡਲ ਕਲਾਸ ਦੇ ਪ੍ਰੈਸਕ੍ਰਿਪਸ਼ਨ ਦੇਈ ਗਏ, ਕਿੰਨੇ ਵਾਰੀ ਹੱਥ ਧੋਣ ਨੂੰ ਉਹਨਾਂ, ਪੀਣ ਨੂੰ ਤਾਂ ਪਾਣੀ ਨਹੀਂ ਮਿਲਦਾ, ਹੱਥ ਧੋਣ ਨੂੰ 20 ਵਾਰੀ ਕਿੱਥੋਂ ਪਾਣੀ ਲਿਆਉਣਗੇ? ਉਹ ਤਾਂ ਮਹੀਨਾ ਮਹੀਨਾ ਨਹਾ ਨਹੀਂ ਸਕਦੇ ਵਿਚਾਰੇ, ਸਾਬਣ ਕਿੱਥੋਂ ਲਿਆਉਣਗੇ? ਅਸੀਂ ਮਤਲਬ ਉਹ ਗੱਲਾਂ ਕਰਦੇ ਹਾਂ ਜਿਹੜੀਆਂ ਗੱਲਾਂ ਸੰਭਵ ਹੀ ਨਹੀਂ ਹੈਗੀਆਂ 44 ਕਰੋੜ ਬੰਦਿਆਂ ਵਾਸਤੇ। ਔਰ ਜੇ ਉਹ 44 ਕਰੋੜ ਨੂੰ ਫੈਲ ਜਾਏਗਾ ਤੇ ਫਿਰ ਕੋਰੋਨਾ ਨੇ ਕੋਈ ਜਵਾਬ ਨੀ ਕੱਢੀ, ਉਹ ਵੀ ਮਹਿਲ ਚ ਨਹੀਂ ਜਾਏਗਾ ਤੇ ਝੋਂਪੜੀ ਚ ਰਹੇਗਾ। ਸੋ ਇਸ ਕਰਕੇ ਅਸੀਂ ਜਿਹੜਾ ਸਾਡਾ ਜਿਹੋ ਜਿਹਾ ਸਾਡਾ ਢਾਂਚਾ, ਜੋ ਸਾਡਾ ਤੌਰ ਤਰੀਕਾ ਹੈ, ਅਸੀਂ ਉਹਨੂੰ ਵੀ ਠੀਕ ਨਹੀਂ ਵਰਤਿਆ। ਜੇ ਇੱਕ ਹਫ਼ਤਾ ਪਹਿਲਾਂ 16 ਤਰੀਕ ਨੂੰ ਕਹਿ ਦਿੰਦੀ ਸਰਕਾਰ ਵੀ ਦੇਖੋ ਅਸੀਂ 23 ਤਰੀਕ ਨੂੰ ਸਭ ਕੁਛ ਕਰ ਦੇਣਾ ਬੰਦ, ਜਿਹੜੇ ਆਪਦੇ ਘਰਾਂ ਚ ਜਾਣਾ ਚਾਹੁੰਦੇ ਨੇ ਉਹ ਬੇਸ਼ੱਕ ਚਲੇ ਜਾਓ, ਜੇ ਬਾਹਰ ਗਏ ਨੇ ਬੇਸ਼ੱਕ ਆ ਜਾਓ, ਉਦੋਂ ਬਾਅਦ ਅਸੀਂ ਬੰਦ ਕਰ ਦੇਣਾ, ਫੇਰ ਨਾ ਆਖਿਓ। ਅਗਲੇ ਆਪਦੇ ਘਰਾਂ ਨੂੰ ਚਲੇ ਜਾਂਦੇ, ਨਾਲੇ ਸਰਕਾਰ ਨੂੰ ਮੁਫ਼ਤਾਂ ਵੰਡਣ ਵਾਲਾ ਚੱਕਰ ਨੀ ਪੈਣਾ ਸੀ, ਨਾਲੇ ਉਹਨਾਂ ਨੇ ਉੱਥੇ ਬੈਠ ਕੇ ਦੁਖੀ ਨੀ ਹੋਣਾ ਸੀ, ਨਾਲੇ ਮਜ਼ਾਰੇ ਨੀ ਹੋਣੇ ਸੀ, ਪਰ ਅਸੀਂ ਨਹੀਂ ਦਿੱਤਾ ਸੀ ਟਾਈਮ ਹੀ। ਬਿਲਕੁਲ, ਅਸੀਂ ਪ੍ਰਚਾਰ ਉਲਟਾ ਕਰਦੇ ਹਾਂ, ਦੇਸ਼ ਵਾਸਤੇ ਤਿਆਗ ਕਰੋ। ਉਹ ਭਲੇ ਮਾਨਸੋ ਦੇਸ਼ ਵਾਸਤੇ ਤਾਂ ਤਿਆਗ ਬੰਦਾ ਤਾਂ ਹੀ ਕਰੂਗਾ ਜੇ ਦੇਸ਼ ਉਹਦਾ ਧਿਆਨ ਰੱਖੂ ਨਾਲ। ਬਿਲਕੁਲ, ਦੇਸ਼ ਕਹਿੰਦਾ ਹੁਕਮ ਚਲਾਉਣ ਨਾਲ ਨੀ ਚੱਲਦਾ। ਮੈਂ ਯੂਨੀਵਰਸਿਟੀ ਦਾ ਰਜਿਸਟਰ ਵੀ ਹਾਂ, ਜੇ ਮੈਂ ਬੱਚੇ ਦੇ ਹੁਕਮ ਹੀ ਚਲੇ ਜਾਵਾਂਗਾ ਉਹ ਨਕਲ ਮਾਰਨਗੇ। ਬਿਲਕੁਲ, ਸੋ ਇਸ ਕਰਕੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਸਾਰੇ ਇਕੱਠੇ ਹੋਈਏ, ਵਿੱਚੇ ਮੀਡੀਆ, ਵਿੱਚੇ ਸਰਕਾਰ, ਵਿੱਚੇ ਰਾਜ ਕਰਨ ਵਾਲੀਆਂ ਪਾਰਟੀਆਂ, ਵਿੱਚੇ ਵਿਰੋਧੀ ਪਾਰਟੀਆਂ, ਵਿੱਚੇ ਐਨਜੀਓ, ਵਿੱਚੇ ਹੋਰ ਕਲੱਬ, ਧਾਰਮਿਕ ਕਲੱਬ, ਸਾਰਿਆਂ ਨੂੰ ਅਸੀਂ ਸ਼ਾਮਿਲ ਕਰਨਾ ਸੀ, ਕਿਉਂਕਿ ਵੱਡੀ ਜੰਗ ਸੀ। ਇਸ ਜੰਗ ਦੇ ਵਿੱਚ ਇੱਕ ਸਿਆਸੀ ਪਾਰਟੀ, ਇੱਕ ਸਰਕਾਰ, ਚਾਹੇ ਸੂਬੇ ਦੀ, ਚਾਹੇ ਕੇਂਦਰ ਦੀ, ਇੱਕ ਮਹਿਕਮਾ, ਚਾਹੇ ਉਹ ਹੈਲਥ ਦਾ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਪੁਲਿਸ ਹੋਵੇ, ਉਹ ਨਹੀਂ ਹੈਂਡਲ ਕਰ ਸਕਦੇ। ਇਹ ਇੱਕ ਇਹੋ ਜਿਹਾ ਸਮੁੰਦਰ ਮੰਥਨ ਕਰਨ ਦੀ ਲੋੜ ਸੀ ਜਿਹ ਚ ਦੇਵਤੇ ਤੇ ਦੈਂਤ ਦੋਨਾਂ ਨੇ ਰਲ ਕੇ ਛੇ ਚਨਾਗ ਦੀ ਨੇਤਰੀ ਪਾ ਕੇ ਤੇ ਸੁਮੇਰੂ ਪਰਬਤ ਦੀ ਮਧਾਨੀ ਬਣਾ ਕੇ ਇਹ ਸਮੁੰਦਰ ਨੂੰ ਰਿੜਕਣਾ ਸੀ, ਤੇ ਉਹ ਨਹੀਂ ਰਿੜਕਿਆ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬੜੀ ਅਹਿਮ ਜਾਣਕਾਰੀ ਜਿਹੜੀ ਹੈ ਤੁਸੀਂ ਉਹ ਸਾਡੇ ਦਰਸ਼ਕਾਂ ਨੂੰ ਦਿੱਤੀ ਇਸ ਬਾਰੇ, ਕੋਰੋਨਾ ਵਾਇਰਸ ਨੂੰ ਲੈ ਕੇ। ਧੰਨਵਾਦ ਜੀ, ਸ਼ੁਕਰੀਆ। T5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।